नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। गढ़शंकर के नजदीक पड़ते गांव टोरोवाल में गत रात्रि ब्रेक फेल होने के कारण कैंटर पलटा, 3 लोगों की मौत, कई घायल। बठिंडा के पर्स रामनगर में चोरों ने एक दुकान को बनाया निशाना, 1.25 लाख की नकदी, 54 मोबाइल सहित अन्य कीमती सामान चोरी कर हुए फरार। अमृतसर के हरदास अस्पताल में शॉर्ट सर्किट के कारण लगी आग, दमकल विभाग की गाड़ियों ने मौके पर पहुंचकर पाया काबू। और अब हलचल विस्तार से। गढ़शंकर के साथ लगते गांव टोरोवाल में गत रात्रि कैंटर पलट जाने के कारण 3 व्यक्तियों की मौत हो जाने का मामला सामने आया है। सूत्रों से मिली जानकारी के अनुसार गांव उड्डन तहसील राजपुरा जिला पटियाला की संगत एक धार्मिक स्थल से माथा टेकने के बाद वापस जा रहे थे। इस दौरान गांव टोरोवाल के नजदीक कैंटर की ब्रेक फेल हो जाने के कारण वह पलट गया, जिस कारण 3 व्यक्तियों की मौत हो गई जबकि कई लोग घायल हो गए, जिसके बाद घायलों को सिविल अस्पताल गढ़शंकर के अलावा अन्य जगहों पर भेजा गया है। मृतकों में 2 व्यक्तियों की पहचान गुरमुख सिंह और नवजोत कौर लाटू निवासी गांव उड्डन तहसील राजपुरा जिला पटियाला के रूप में हुई है। ये संगत करालगढ़ तो जी अपना बल्ले जा रही थी जी, अचानक ब्रेक फेल होने करके गड्डी बेकंट्रोल हो गई, कैंटर है जी, संगत है जी 40-50 बंदे, 60 जानी नुकसान का, 3 मौत हो गई। ਜ਼ਖਮੀ ਤੁਹਾਡੇ ਸਾਹਮਣੇ ਪਏ ਆ ਜੀ, ਕੁਛ ਪੀਜੀ ਪਏ ਆ, 3 ਹੋਸਪਿਟਲ ਪਿੱਛੇ ਪਏ ਆ ਕੁਛ। ਹਾਂਜੀ ਹਾਂਜੀ ਹਾਂਜੀ, ਕੈਂਟਰ ਪਲਟ ਗਿਆ। ਮੇਰਾ ਨਾਮ ਰਾਮ ਸਿੰਘ ਹੈ ਜੀ, ਪਿੰਡ ਉੜਦਨ ਹੈ ਜੀ, ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰਾ ਜੀ। ਇਹ ਆਪਣਾ ਕਰਾਲਗੜ੍ਹ ਜਾ ਰਹੇ ਤੇ ਜੀ, ਕਰਾਲਗੜ੍ਹ 'ਤੇ ਆਉਂਦੇ ਹੋਏ ਮੱਥਾ ਟੇਕਾ ਜੀ, ਗੱਡੀ ਆ ਰਹੀ ਸੀ, ਗੱਡੀ ਕੀ ਬ੍ਰੇਕ ਫੇਲ ਹੋਣ ਕਾਰਨ ਤਾਂ ਇਹ ਹਾਦਸਾ ਵਾਪਰਿਆ ਜੀ। ਸਰਕਾਰ ਨੂੰ ਇਹੀ ਕਹਾਂ ਜੀ, ਗਰੀਬ ਲੋਕ ਹੈ, ਦੇਖੋ ਇਹਨਾਂ ਦਾ ਜੋ ਵੀ ਹੈ ਜਾਂ ਮਾੜਾ ਮੋਟਾ ਦਵਾਈ ਬੂਟੀ ਆਪਣਾ ਕਰਿਆ ਜਾ ਜੀ, ਇਸ 'ਤੇ ਉੱਪਰ ਕਿਆ ਕਰ ਸਕਾਂ ਜੀ। 3 ਮੌਤਾਂ ਹੋ ਗਈਆਂ ਜੀ, ਸਾਨੂੰ ਪਤਾ ਹੀ ਹੈ। ਹਾਂ ਜੀ, ਤਹਿਸੀਲ ਰਾਜਪੁਰਾ, ਪਿੰਡ ਉੜਦਨ ਹੈ ਜੀ, ਆਪਣਾ ਉੜਦਨ ਕੀ ਸੰਗਤ ਹੈ, ਠੀਕ ਹੈ ਜੀ। ਬਾਕੀ ਸਾਰੇ ਸਾਹਮਣਾ ਜੀ ਦੇਖੋ, ਹਸਪਤਾਲ ਦੇ ਵਿੱਚ ਸਾਰੇ ਪਏ ਹੈ ਜੀ, ਇਹ ਮੌਕਾ ਜ਼ਰੂਰ ਹੋਣਾ ਚਾਹੀਦਾ। ਬਠਿੰਡਾ ਕੇ ਪਰਸ ਰਾਮ ਨਗਰ ਮੇਂ ਇੱਕ ਦੁਕਾਨ ਕੋ ਚੋਰੋਂ ਨੇ ਨਿਸ਼ਾਨਾ ਬਣਾਕਰ ਲੱਖੋਂ ਰੁਪਯੋਂ ਕਾ ਸਾਮਾਨ ਚੋਰੀ ਕਰ ਫਰਾਰ ਹੋ ਗਏ। ਤੋ ਵਹੀਂ ਇਹ ਸਾਰੀ ਘਟਨਾ ਦੁਕਾਨ ਮੇਂ ਲਗੇ ਸੀਸੀਟੀਵੀ ਕੈਮਰੇ ਮੇਂ ਕੈਦ ਹੋ ਗਈ ਹੈ। इस दौरान चोरों ने दुकान का शटर तोड़कर इस चोरी की वारदात को अंजाम दिया। इस संबंध में जानकारी देते हुए दुकान मालिक ने कहा कि चोर दुकान में से 54 मोबाइल फोन, 1.25 लाख रुपयों की नकदी, LCD जूसर, प्रेस व अन्य सामान चोरी कर ले गई हैं, जिससे उनका लगभग 18 से 20 लाख रुपयों का नुकसान हो गया है। तो वहीं घटना की सूचना मिलते ही पुलिस मौके पर पहुंच गई और मामले की जाँच में जुट गई। इस मौके पर पुलिस जांच अधिकारी प्रवीण कुमार ने कहा कि जल्द ही चोरों को गिरफ्तार कर लिया जाएगा और चोरी का सामान भी रिकवर कर लिया जाएगा। कमल कुमार सिंह है जी, और भोला भोला ज्यादा कहते हैं जी, सिंगला एंटरप्राइज है, अपनी शॉप का नाम है जी, ठीक है जी। 9:30 तड़के 5 बजे फोन आए जी, राहगीर जाने के शहर कर जाते हैं, कहते सिंगला थोड़ा शटर टूटा पे है। मैं नीचे आया जी, शटर जोड़ा टूटा वो प्लाट च रखे पे जी एक साइड से, जो फिर बेटे उ नीचे आए जी, LCD ਤੇ AC ਵਗੈਰਾ ਜਿਹੜੀ ਫਿਟਿੰਗ ਸੀ ਉਹ ਪੱਟੀ ਹੋਈ ਸੀ ਸਾਰੀ ਜੀ।
ਜਿਹੜੇ 54 ਫੋਨ ਸੀਗੇ ਸਾਰੇ ਕੰਪਨੀ ਦੇ GST ਨੰਬਰ ਤੇ ਸਾਰੇ ਜੀ 54 ਦੇ 54 ਫੋਨ ਜਿਹੜੇ ਕਿ ਨਵੇਂ ਡੱਬੇ ਬੰਦ ਉਹ ਲੈ ਕੇ ਗਏ ਆ ਜੀ, ਪੁਰਾਣਾ ਕੋਈ ਨਹੀਂ ਲੈ ਕੇ ਗਏ ਜੀ। 1,25,000 ਰੁਪਇਆ ਕੈਸ਼ ਸੀ ਗੱਲੇ ਜੀ, ਉਹ ਬਿਲਕੁਲ ਵੀਡੀਓ ਆ ਗਈ ਜੀ, ਗੁੱਟੀਆਂ ਪਾਈਆਂ ਜੇਬ ਦੇ ਵੀ ਸਾਰਾ ਕੁਝ ਜੀ ਉਹ ਨਾਲ ਦੇ ਨਾਲ ਆ ਗਿਆ ਜੀ। ਬਾਕੀ ਅਜੇ ਸਾਡੀ ਸਮਾਨ ਦੀ ਲਿਸਟ ਜਾ ਰਹੀ, 60 ਪ੍ਰੈਸ ਹੈ ਜੀ, 60 ਜੀ, 3 ਜੂਸਰ ਹੈ ਜੀ, 7-8 ਹੈ ਦਸੜੀਆਂ ਜੀ। ਜੇ ਗੱਲ ਕਰੀਏ ਟੋਟਲ ਕਿੰਨੇ ਕੁ ਦਾ ਨੁਕਸਾਨ ਹੋਇਆ? 18-20 ਲੱਖ ਤੱਕ ਜੀ। ਅੱਛਾ, ਮੌਕੇ ਤੇ ਪੁਲਿਸ ਪਹੁੰਚੀ ਸੀਗੀ, ਕੀ ਸਵਾਸ਼ਨ ਦੇ ਕੇ ਗਈ? ਪੁਲਿਸ ਆਈ, 5-6 ਜਣੇ ਆਏ ਜੀ, 5-6 ਗਰੁੱਪ ਆਏ ਪੁਲਿਸ ਦੇ ਜੀ, ਸਾਰੇ 6 ਵਜੇ ਆ ਗਏ ਸੀ ਪੁਲਿਸ ਜੀ। ਉਦੋਂ ਬਾਅਦ ਜੋ ਦੂਜੇ ਆਏ ਸੀ ਜਿਹੜੇ ਕਿ ਉਹ, ਹਾਂਜੀ ਉਹ ਆਏ ਜੀ, ਮੇਰੇ ਨਿਸ਼ਾਨ ਨੂੰ ਲੈ ਕੇ ਗਏ ਜੀ, ਉਹਨਾਂ ਦੀ ਗੱਡੀ ਆਈ ਸੀ ਵੱਡੀ ਜੀ, ਉਹ ਆਪਦੀ ਕਾਰਵਾਈ ਕਰਕੇ ਚਲੇ ਗਏ ਸਾਰਾ ਕੁਝ। ਕੀ ਲੱਗਦਾ ਪੁਲਿਸ ਰਿਕਵਰ ਕਰੇਗੀ, ਫੜ ਲੇਗੀ? ਉਹਦਾ ਦੇਖੋ ਜੀ, ਉਹਨੂੰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਜੀ, ਕੀ ਕਰਦੇ ਆ ਕੀ ਨਹੀਂ ਕਰਦੇ ਜੀ। ਤੁਹਾਨੂੰ ਕੀ ਲੱਗਦਾ? ਦੇਖੋ ਜੀ, ਹੁਣ ਆਪਣੇ ਲਈ ਫੋਟੋ ਆ ਗਈਆਂ, ਸਾਰਾ ਕੁਝ ਆ ਗਿਆ ਜੀ, ਬਾਕੀ ਤਾਂ ਹੁਣ। ਅੱਛਾ ਭੋਲਾ ਜੀ, ਗੱਲ ਕਰੀਏ ਜਿਹੜੀ ਚੋਰ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਸ਼ਰੇਆਮ, ਜਿਵੇਂ ਤੁਹਾਡਾ ਘਰ ਵੀ ਵਿੱਚ ਹੈਗਾ ਸ਼ੋਰੂਮ ਦੇ, ਵੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਗਿਆ, ਮੇਨ ਰੋਡ ਤੇ ਤੁਹਾਡੀ ਦੁਕਾਨ ਹੈ, ਆਵਾਜਾਈ ਹਮੇਸ਼ਾ ਰਹਿੰਦੀ ਹੈ, ਕੀ ਕਹਿਣਾ ਚਾਹੋਗੇ? ਅਸੀਂ ਗੱਲ ਇਹ ਜੀ, ਜਦੋਂ ਕੋਈ ਵਹੀਕਲ ਆਉਂਦਾ ਸੀਗਾ ਜੀ, ਉਹਨੂੰ ਚੱਕ ਕੇ ਪਲਾਟ 'ਚ ਵੜ ਜਾਂਦੇ ਸੀਗੇ, ਇੱਕ ਬੰਦਾ ਰਾਖੀ ਤੇ ਖੜਿਆ ਸੀ, 2 ਬੰਦੇ ਅੰਦਰ ਆਏ ਜੀ, 3 ਬੰਦੇ ਆਏ, ਆਟੋ ਤੇ ਆਏ ਆ ਜੀ, ਹਰੇ ਰੰਗ ਦਾ ਆਟੋ ਹੈ ਜੀ, ਉਹਨੂੰ ਚੁੱਕਰੇ ਪੈਕ ਜਿਵੇਂ ਸਮਾਨ ਪੈਕ ਕੀਤਾ, ਮੋਬਾਈਲ ਵਗੈਰਾ 54 ਡੱਬਿਆਂ 'ਚ ਪੈਕ ਕੀਤਾ ਜੀ, ਉਹਨੂੰ ਚੁੱਕਰੇ ਸਾਡੇ ਲਈ ਵੀਡੀਓ ਹੈਗੀ, ਸਾਰਾ ਕੁਛ ਹੈਗਾ ਜੀ। ਪੁਲਿਸ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਪੁਲਿਸ ਦਾ ਇਹ ਕਹਿੰਦੇ ਵੀ ਸਾਡਾ ਮਾਲ ਦਵਾਇਆ ਜਾਵੇ ਜੀ, ਅਸੀਂ ਹੁਣ ਸਾਰੇ GST ਨੰਬਰ ਹੈਗੇ, ਸਾਰੇ ਮੋਬਾਈਲ ਹੈਗੇ, ਸਾਰੀ ਗੱਲਬਾਤ ਹੈਗੀ, 54 ਫੋਨ ਲੈ ਕੇ ਗਏ ਜੀ, ਡੱਬੇ ਬੰਦ ਲੈ ਕੇ ਗਏ, ਜਿਹੜੇ ਪੁਰਾਣਾ ਮੋਬਾਈਲ ਵਗੈਰਾ ਉਹ ਕੁਛ ਨਹੀਂ ਲੱਗੇ। ਅਸੀਂ ਮੌਕੇ ਤੇ ਆਏ ਆ, ਇਹਨਾਂ ਨਾਲ ਤਾਲਮੇਲ ਕੀਤਾ ਦੁਕਾਨ ਮਾਲਕਾਂ ਨਾਲ, ਇਹ ਚੈੱਕ ਕਰਦੇ ਆ ਵੀ ਕੀ ਸਮਾਨ ਚੋਰੀ ਹੋਇਆ, ਉਹਦੇ ਆਧਾਰ ਤੇ ਜੋ ਵੀ ਹੈਗਾ TV ਦੇ ਵਿੱਚ ਜਾਂ CCTV ਤੇ ਕੋਈ ਚੀਜ਼ ਆਈ ਹੈ ਉਹਨੂੰ ਚੈੱਕ ਕਰਕੇ ਅਸੀਂ ਇਹਦਾ ਦੇਖਦੇ ਹਾਂ ਕੀ ਹੋਇਆ ਕੀ ਨਹੀਂ, ਕਿਹਨੇ ਕੀਤਾ ਤੇ ਕੀ ਕੁਛ ਹੋਇਆ। ਸਰ ਜੇ ਗੱਲ ਕਰੀਏ ਕਿੰਨੇ ਕੁ ਦਾ ਨੁਕਸਾਨ ਪਤਾ ਚੱਲਿਆ, ਕਿੰਨੇ ਕੁ ਦਾ ਨੁਕਸਾਨ? ਇਹ ਦੇਖ ਕੇ ਚੈੱਕ ਕਰਕੇ ਪਤਾ ਲੱਗੂਗਾ ਕਨਫਰਮ, ਜੋ ਕਰ ਰਹੇ ਨੇ ਚੈੱਕ ਜੇ ਚੋਰੀ ਹੋਈ ਹੈ ਤੇ 8 ਦਿਨ ਪਹਿਲਾਂ ਵੀ ਰੇਲਵੇ ਕੁਆਟਰ ਦੇ ਵਿੱਚ ਚੋਰੀ ਹੋਈ ਹੈ, ਉਹ ਚੋਰ ਫੜ ਕੇ ਉਹਦਾ ਸਾਰਾ ਸਮਾਨ ਬਰਾਮਦ ਕਰਾ ਲਿਆ, ਜੋ LED ਚੋਰੀ ਕੀਤੀ ਸੀ ਉਹਨੇ, ਸਿਲੰਡਰ ਚੋਰੀ ਕੀਤੀ ਸੀ, ਬੈਟਰਾ ਚੋਰੀ ਕੀਤਾ ਸੀਗਾ, ਉਹ ਸਾਰਾ ਚੋਰ ਫੜ ਕੇ ਬਰਾਮਦ ਕਰਾ ਲਿਆ। ਇਹਨੂੰ ਵੀ ਅਸੀਂ ਹਰ CCTV ਦੇ ਵਿੱਚੋਂ ਟੈਕਨੀਕਲ ਜੋ ਇਨਫੋਰਮੇਸ਼ਨ ਲਾ ਕੇ ਸਾਰਾ ਬਰਾਮਦ ਕਰਾਵਾਂਗੇ, ਸਟੇਟਮੈਂਟ ਲੈ ਕੇ ਜੋ ਲਿਖਾਉਂਦੇ ਨੇ ਅਸੀਂ ਉਹ ਕਰ ਦਿਆਂਗੇ। ਮਾਰੇ ਹਾਂ ਸਰ, ਤਾਂ ਲੱਤ ਪਈ ਜਾਊਗੀ, ਅਸੀਂ ਆਪ ਵੀ ਉਹਨਾਂ 'ਤੇ ਗਸ਼ਤ ਕਰਕੇ ਚੈੱਕ ਕਰਦੇ ਹਾਂ, ਜਿਵੇਂ ਹੁਣ ਅਸੀਂ ਚੋਰ ਫੜਿਆ ਉਹਨੂੰ ਅੰਦਰ ਦਿੱਤਾ, ਨਾ ਤਾਂ ਇਹੀ ਹੈ ਵੀ ਉਹ ਨਹੀਂ ਇਹ ਕੰਮ ਨਾ ਕਰਨ, ਇਹਦੇ ਕੰਮ 'ਚ ਕੋਈ ਫਾਇਦਾ ਨਹੀਂ ਹੈਗਾ, ਆਪਦਾ ਕੰਮ ਕਰਨ, ਕੰਮ ਕਰਕੇ ਖਾਣ, ਉਹ ਵੀ ਸੌਖੇ ਰਹਿਣ, ਸਮਾਜ ਵੀ ਸੌਖਾ ਰਹੇ, ਸਾਡੀ ਤਾਂ ਇਹੀ ਨਸੀਹਤ ਹੈ। ਅੰਮ੍ਰਿਤਸਰ ਕੇ ਹਰਦਾਸ ਹਸਪਤਾਲ ਮੇਂ ਆਗ ਲੱਗਣੇ ਕੇ ਕਾਰਨ ਸਨਸਨੀ ਫੈਲ ਗਈ। ਮਿਲੀ ਜਾਣਕਾਰੀ ਕੇ ਮੁਤਾਬਿਕ ਹਸਪਤਾਲ ਕੇ ਅੰਦਰ ਟ੍ਰਾਂਸਫਾਰਮਰ ਮੇਂ ਸ਼ਾਰਟ ਸਰਕਿਟ ਹੋਣੇ ਕੇ ਕਾਰਨ ਯੇ ਆਗ ਲੱਗੀ, ਜਿਸ ਕਾਰਨ ਕਾਫੀ ਨੁਕਸਾਨ ਹੁਆ ਹੈ। ਤੋ ਵੀ ਘਟਨਾ ਕੀ ਸੂਚਨਾ ਮਿਲਤੇ ਹੀ ਦਮਕਲ ਵਿਭਾਗ ਕੇ ਅਧਿਕਾਰੀ ਮੌਕੇ ਪਰ ਪਹੁੰਚ ਗਏ ਔਰ ਆਗ ਬੁਝਾਨੇ ਮੇਂ ਜੁਟ ਗਈ। ਇਸ ਸੰਬੰਧ ਮੇਂ ਜਾਣਕਾਰੀ ਦਿੱਤੀ ਹੋਈ ਹਰਦਾਸ ਹਸਪਤਾਲ ਕੇ ਮਾਲਿਕ ਡਾਕਟਰ ਪਰਮਿੰਦਰ ਸਿੰਘ ਨੇ ਬਤਾਇਆ ਕਿ ਗਰਮੀ ਕੀ ਵਜ੍ਹਾ ਸੇ ਹਸਪਤਾਲ ਕੇ ਵਿੱਚ ਟ੍ਰਾਂਸਫਾਰਮਰ ਕੋ ਆਗ ਲੱਗ ਗਈ, ਜਿਸ ਕਾਰਨ ਬੜਾ ਧਮਾਕਾ ਹੁਆ। ਉਹਨੇ ਕਿਹਾ ਕਿ ਇਹ ਆਗ ਸ਼ਾਰਟ ਸਰਕਿਟ ਕੀ ਵਜ੍ਹਾ ਸੇ ਲੱਗੀ ਥੀ। ਵੀ ਉਹਨੇ ਕਿਹਾ ਕਿ ਇਸ ਆਗ ਜਨੀ ਮੇਂ ਕੋਈ ਜਾਨੀ ਨੁਕਸਾਨ ਨਹੀਂ ਹੁਆ। ਉਹਨੇ ਦਮਕਲ ਵਿਭਾਗ ਕੇ ਅਧਿਕਾਰੀ ਕੋ ਸੂਚਿਤ ਕਰ ਦਿਆ ਥਾ, ਜਿਨਕੀ ਔਰ ਸੇ ਮੌਕੇ ਪਰ ਪਹੁੰਚ ਕਰ ਆਗ ਪਰ ਕਾਬੂ ਪਾ ਲਿਆ ਗਿਆ ਹੈ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਮੈਂ ਡਾਕਟਰ ਪਰਵਿੰਦਰ ਸਿੰਘ ਸੰਧਵਾ ਜੀ, ਮਾਲਕ ਹੈ ਇਸ ਹੋਸਪਿਟਲ ਦਾ। ਇਹ ਗਰਮੀ ਕਰਕੇ ਇੱਕਦਮ ਬਲਾਸਟ ਹੋਇਆ ਇਹ ਟ੍ਰਾਂਸਫਾਰਮਰ, ਅਤੇ ਅੱਗ ਲੱਗ ਗਈ। ਪਰ ਸਾਡੇ ਕੋਲ ਸਾਰੇ ਜੋ ਸੀਗਾ ਇਕਵਿਪਮੈਂਟ, ਨਾਲੇ ਅਸੀਂ ਫੋਨ ਕੀਤਾ ਫਾਇਰ ਬ੍ਰਿਗੇਡ ਨੂੰ ਉਸੇ ਵੇਲੇ, ਅਤੇ ਅਸੀਂ ਕਾਬੂ ਪਾ ਲਿਆ। ਥੋੜ੍ਹਾ ਬਹੁਤ ਨੁਕਸਾਨ ਹੋਇਆ, ਟ੍ਰਾਂਸਫਾਰਮਰ ਖਰਾਬ ਹੋ ਗਿਆ ਜੋ ਕਿ ਨਵੇਂ ਲੱਗੇਗਾ। ਫਾਇਰ ਬ੍ਰਿਗੇਡ ਮੌਕੇ 'ਤੇ ਪਹੁੰਚ ਗਈ ਸੀ, ਇੱਕ ਇੱਕੋ ਫੋਨ ਕੀਤਾ ਅਤੇ ਉਹ ਆ ਗਏ ਸੀ।
ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ? ਨੁਕਸਾਨ ਤਾਂ ਸਰ ਜਿਹੜਾ ਮਾੜਾ ਮੋਟਾ ਛੱਤ ਦਾ ਨੁਕਸਾਨ ਹੋਇਆ ਆਪਣਾ ਜੀ, ਪਲਾਸਟਿਕ ਦੀ ਛੱਤ ਸੀਗੀ, ਬਾਕੀ ਟਰਾਂਸਫਾਰਮਰ ਦਾ ਹੋਇਆ, ਬਾਕੀ ਤਾਂ ਠੀਕ ਹੈ ਸਰ। ਬਾਕੀ ਜਾਨੀ ਮਾਨੀ ਦਾ ਬਚਾਇਆ? ਨਾ, ਬਿਲਕੁਲ ਬਚਾਇਆ ਜੀ। ਸਰ ਸਾਨੂੰ ਤਲਾਹ ਆਈ ਹੈ 2:58 'ਤੇ ਕਿ ਹੋਸਪਿਟਲ ਦੇ ਬਾਹਰ ਟਰਾਂਸਫਾਰਮਰ ਨੂੰ ਅੱਗ ਲੱਗੀ ਹੈ। ਅਸੀਂ ਲੇਕਿਨ 5 ਮਿੰਟ 'ਤੇ ਆਪਾਂ ਫਾਇਰ ਟੈਂਡਰ ਲੈ ਕੇ ਆ ਗਏ, ਅੱਗ ਕੰਟਰੋਲ ਕਰ ਲਈ ਹੈ, ਅਤੇ ਬਾਕੀ ਹੁਣ ਨੁਕਸਾਨ ਕੋਈ ਨਹੀਂ ਜੀ। ਹੁਣ ਤਾਂ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਸਰ? ਹਲੇ ਇੱਕ ਫਾਇਰ ਟੈਂਡਰ ਆਇਆ ਆਪਣਾ, ਇੱਕ ਨਾਲ ਕੰਟਰੋਲ ਹੋ ਗਿਆ, ਆਪਾਂ ਦੂਜੀ ਗੱਡੀ ਆ ਰਹੀ ਸੀ ਉਹਨੂੰ ਮਨਾ ਕਰਤਾ ਕਿ ਆਉਣ ਦੀ ਲੋੜ ਨਹੀਂ ਹੈ, ਕੰਟਰੋਲ ਆ। ਇਹ ਕਾਰਨ ਕੀ ਲੱਗਦਾ ਜੀ, ਅੱਗ ਕਿਵੇਂ ਲੱਗੀ? ਗਰਮੀ ਦੇ ਕਾਰਨ? ਸਰ ਗਰਮੀ ਦੇ ਕਾਰਨ ਹੀ ਸ਼ੋਰਟ ਸਰਕਟ ਹੀਟ ਹੋ ਜਾਂਦਾ, ਗਰਮੀ ਜ਼ਿਆਦਾ ਹੈ ਟੈਂਪਰੇਚਰ ਕਰਕੇ। ਨਹੀਂ, ਜਾਨੀ ਮਾਨੀ ਨੁਕਸਾਨ ਕੋਈ ਨਹੀਂ ਹਲੇ ਤੱਕ ਸਰ। ਗੱਡੀ ਮੌਕੇ 'ਤੇ ਆ ਗਈ ਸੀ? ਹਾਂਜੀ, ਮੌਕੇ 'ਤੇ ਆ ਗਈ ਸਰ। ਹੁਣ ਅੱਗ 'ਤੇ ਕਾਬੂ ਪਾਇਆ ਗਿਆ? ਹਾਂਜੀ, ਅੱਗ 'ਤੇ ਕੰਟਰੋਲ ਹੈ ਸਰ ਪੂਰਾ। ਜ਼ਿਲ੍ਹਾ ਫਿਰੋਜ਼ਪੁਰ ਮੇਂ ਵਿਵਾਹ ਸਮਾਗਮ ਕੇ ਦੌਰਾਨ ਹੋਏ ਝਗੜੇ ਮੇਂ ਪਰਿਵਾਰ ਕੇ ਕਈ ਸਦਸਯ ਘਾਇਲ ਹੋ ਗਏ। ਮੇਰੀ ਜਾਣਕਾਰੀ ਕੇ ਮੁਤਾਬਿਕ ਘਰ ਮੇਂ ਸ਼ਾਦੀ ਕਾ ਮਾਹੌਲ ਥਾ ਔਰ ਰਾਤ ਕੇ ਸਮੇਂ ਗਾਣੇ ਚੱਲ ਰਹੇ ਥੇ, ਜਿਸੇ ਲੇਕਰ ਪਾਰਿਵਾਰਿਕ ਸਦਸਯ ਇੱਕ ਦੂਸਰੇ ਕੇ ਸਾਥ ਉਲਝ ਗਏ ਔਰ ਇਹ ਮਾਮਲਾ ਇਤਨਾ ਬੜ ਗਿਆ ਕਿ ਈਂਟ ਪੱਥਰ ਔਰ ਤਲਵਾਰੇ ਤੱਕ ਚੱਲ ਗਈ। ਵਹ ਪਰਿਵਾਰ ਕੇ ਕਈ ਸਦਸਯ ਘਾਇਲ ਹੋ ਗਏ, ਜਿਸਕੇ ਚਲਤੇ ਖੁਸ਼ੀ ਕਾ ਮਾਹੌਲ ਪੂਰੀ ਤਰ੍ਹਾਂ ਸੇ ਮਾਤਮ ਮੇਂ ਬਦਲ ਗਿਆ। ਇਸ ਮੌਕੇ ਪਰ ਪਾਰਿਵਾਰਿਕ ਸਦਸਯ ਨੇ ਬਤਾਇਆ ਕਿ ਨਾਚਦੇ ਨਾਚਦੇ ਹੀ ਇਹ ਵਿਵਾਦ ਹੋ ਗਿਆ, ਜਿਸ ਕਾਰਨ ਮਾਹੌਲ ਕਾਫੀ ਤਣਾਅਪੂਰਨ ਬਣ ਗਿਆ ਔਰ ਗਾਂਵ ਕੇ ਦੂਸਰੇ ਲੋਕ ਵੀ ਇਸ ਝਗੜੇ ਮੇਂ ਸ਼ਾਮਿਲ ਹੋ ਗਏ। ਪਾਰਿਵਾਰਿਕ ਸਦਸਯੋਂ ਕਾ ਕਹਿਣਾ ਹੈ ਕਿ ਝਗੜੇ ਕਾ ਕਾਰਨ ਪੁਰਾਣੀ ਰੰਜਿਸ਼ ਵੀ ਹੋ ਸਕਦਾ ਹੈ, ਜਿਸ ਕਾਰਨ ਇਹ ਸਾਰਾ ਗੁੱਸਾ ਨਿਕਲਾ ਹੈ। ਜੱਸਾ ਸਿੰਘ, ਜੱਸਾ ਸਿੰਘ ਕੱਪੜੇ ਰਹਿਣ ਵਾਲੇ ਤੇ ਕਿੱਥੇ ਆਏ ਸੀ? ਮੰਦੋੜ ਦੇ। ਮੰਦੋੜ ਦੇ? ਹਾਂਜੀ। ਕਿੱਥੇ ਆਏ ਤੁਸੀਂ? ਵਿਆਹ ਦੇ? ਹਾਂ, ਵਿਆਹ ਦੇ ਆਏ, ਸਾਡੀ ਭਾਣਜੀ ਦਾ ਵਿਆਹ ਹੈ। ਵਿਆਹ ਸਮਾਗਮੇ 'ਚ ਆਏ ਸੀਗੇ? ਹਾਂ ਠੀਕ, ਮੇਲ ਦੇ ਤੌਰ ਤੇ। ਹਾਂ, ਭਾਣਜੀ ਦਾ ਵਿਆਹ ਹੈ ਮੇਰੇ। ਭਾਣਜੀ ਦਾ ਵਿਆਹ? ਹੂੰ। ਤੇ ਕੀ ਹੋਇਆ ਜਿਹੜਾ? ਪਤਾ ਨਹੀਂ, ਆਪਾਂ ਨੂੰ ਤਾਂ ਪਤਾ ਹੀ ਨਹੀਂ ਵੀ ਕੀ ਰੌਲਾ ਤੇ ਕੀ ਗੌਲਾ। ਐਂ ਤਾਂ ਸੁੱਤੇ ਪਿਆ, ਮੈਂ ਉੱਠਿਆ ਤੇ ਮੈਂ ਇੱਥੇ ਕੋਠੇ ਦੇ ਥੱਲੇ ਉਤਰਾਂ। ਮੱਥੇ ਦੇ ਕੱਪੜੇ ਇੱਕ ਬਹੁਤ। ਹਾਂ, ਉਹ ਆ ਕੇ ਉਹ ਗਲ ਪੈ ਗਿਆ ਆ ਕੇ। ਕੀ ਮਾਰਿਆ ਤੇ? ਪਤਾ ਹੀ ਨਹੀਂ, ਮੈਨੂੰ ਤਾਂ ਲੱਗਾ ਮੈਂ ਤਾਂ ਖੜਾ ਸੀ ਚਣ ਕੇ। ਹਾਂ, ਸਾਰਿਆਂ ਨੇ ਇੱਟ ਰੋੜਾ ਵੱਜਾ ਜੀ। ਇਹ ਮੇਰੇ ਪਤਾ ਨਹੀਂ ਕੀ ਕਿਰਪਾਨ ਵੱਜੀ ਕੀ ਵੱਜਾ, ਮੈਨੂੰ ਨਹੀਂ ਪਤਾ ਲੱਗਾ। ਰੀਨਾ, ਮੈਂ ਪਿੰਡ ਪੀਰਾਂ ਵਾਲੇ ਤੋਂ। ਸ਼ਾਦੀ ਬੇਟੀ ਦੀ? ਹਾਂਜੀ ਹਾਂਜੀ। ਤੇ ਬਸ ਇਹ ਨੱਚ ਟੱਪ ਰਹੇ ਸੀ, ਉਸ ਤੋਂ ਬਾਅਦ ਇਹਨਾਂ ਸਾਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ। ਹਾਂਜੀ, ਬਰਾਤ ਆਣੀ ਸਾਡੀ 12 ਵਜੇ। ਹਾਂਜੀ, ਰਾਤ ਨੂੰ ਆਇਆ, ਰਾਤ ਨੂੰ 2 ਵਜੇ ਦਾ ਟਾਈਮ। ਮੇਰੇ ਜੇਠ ਨਾਲ ਕੀਤਾ ਵੀ ਉਹ ਨਾਲ ਮੁੰਡੇ ਲੈ ਕੇ ਪਿੰਡ ਦੇ ਵੀ ਇੱਕ ਨਾ ਪਤਾ ਨੀ ਕੀ ਉਹਨਾਂ ਦਾ ਨਾਮ ਨੀ ਮੈਂ ਜਾਣਦੀ। ਹਾਂਜੀ ਹਾਂਜੀ, ਇਹਨਾਂ ਕਿਰਪਾਨ ਫੜੀ ਸੀ, ਉਹ ਮਾਰੀ ਮੇਰੇ ਵੱਡੇ ਭਰਾ ਦੇ, ਬਹੁਤ ਜ਼ਿਆਦਾ ਸੱਟ ਲੱਗੀ ਆ। ਹਾਂਜੀ, ਨੱਚਦਿਆਂ। ਹਾਂਜੀ ਹਾਂਜੀ, ਇਹ ਉਹਨਾਂ ਨੇ ਪਹਿਲਾਂ ਪਲਾਨ ਬਣਾਇਆ ਹੋਇਆ ਸੀ, ਸਾਨੂੰ ਨੀ ਪਤਾ, ਸਾਨੂੰ ਪਿੰਡ ਵਾਲੇ ਦੱਸਦੇ ਸੀ ਤੁਹਾਡੇ ਵਿਆਹ 'ਚ ਇੰਨਾ ਇਸ ਤਰ੍ਹਾਂ ਕਰਨਾ, ਅਸੀਂ ਵਿਸ਼ਵਾਸ ਨੀ ਕੀਤਾ, ਫਿਰ ਵੀ ਅਸੀਂ ਇਹਨਾਂ ਨੂੰ ਸੱਦ ਲਿਆ। ਹਾਂ, ਤੇ ਇਹਨਾਂ ਰਲ ਕੇ ਪਿੰਡ ਦੇ ਮੁੰਡੇ ਬੁਲਾ ਲੈ ਤੇ ਸਾਡੇ ਨਾਲ ਇਸ ਤਰ੍ਹਾਂ ਕੀਤਾ ਇਹਨਾਂ। ਹੁਣ ਸਾਡੀ ਮੰਗ ਜਿਹੜਾ ਸਾਡਾ ਟੁੱਟਾ ਭੱਜਾ ਸਮਾਨ, ਮੇਰੇ ਪੈਸੇ ਡਿੱਗੇ ਮੇਰੀ ਉਹ ਵੀ ਦੇਣ, ਤੇ ਜਿਹੜੇ ਸਾਡੀ ਸੋਨੇ ਦੀ ਗੁੜੀਆ ਤੇ ਮੇਰੇ ਭਰਾ ਦੀ ਆਈ ਨਵੀਂ ਵਿਆਹੀ ਕੁੜੀ ਉਹਦੇ ਟੋਪਸ ਡਿੱਗੇ ਨੇ ਉਹ ਵੀ ਲੈਣੇ ਆ ਮੈਂ। ਰਾਤ ਕਾਫੀ ਲੜਾਈ ਹੋਈ, ਨੱਚਦੇ ਨੱਚਦੇ ਲੜ ਪਏ ਇੱਕ ਦੂਜੇ ਨਾਲ, ਕਾਫੀ ਹੰਗਾਮਾ ਹੋਇਆ। ਮੇਰੇ ਵੱਡੇ ਪਾਪਾ ਨੇ ਔਰ ਉਹਨਾਂ ਦੇ ਬੱਚਿਆਂ ਨੇ।
ਤਾਇਆ ਔਰ ਤਾਏ ਦੇ ਮੁੰਡੇ। ਹਾਂਜੀ ਨੱਚਦੇ ਨੱਚਦੇ ਇੱਕ ਦੂਜੇ ਦੇ ਗਲ ਪੈ ਗਏ ਔਰ ਤਾਏ ਹੋਰਾਂ ਨੇ ਮਤਲਬ ਕਿ ਘਰੋਂ ਕੁਰਬਾਨਾਂ ਕੱਢੀਆਂ, ਇੱਟਾਂ ਚੜਾਉਣ ਲੱਗ ਗਏ, ਨਾਲ ਦੇ ਪਿੰਡ ਦੇ ਮੁੰਡੇ ਸੱਦੇ, ਉਹਨਾਂ ਨੇ ਇੱਟਾਂ ਰੋੜੇ ਚਲਾਏ ਔਰ ਮੇਰੇ ਮਾਮੇ ਨੂੰ ਫਾਇਰ ਕਰ ਦਿੱਤਾ। ਤਿੰਨ ਜਣੇ, ਤਿੰਨ ਚਾਰ ਜਣੇ। ਹਾਂਜੀ ਹਾਂਜੀ ਸਾਡੇ ਭਰਾ ਨੇ, ਮੇਰੇ ਮਾਮਾ ਜੀ ਔਰ ਮੇਰੇ ਮੰਮਾ, ਮੇਰੇ ਪਾਪਾ ਔਰ ਮੇਰੇ ਦੀਦੀ ਹੋਣੀ, ਛੋਟੇ ਛੋਟੇ ਬੱਚਿਆਂ ਤੱਕ ਸੱਟਾਂ ਲਾਈਆਂ ਹੋਈਆਂ। ਹਾਂਜੀ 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 ਅੰਮ੍ਰਿਤਸਰ ਥਾਣਾ ਮਕਬੂਲਪੁਰਾ ਇਲਾਕੇ ਮੇ ਇੱਕ ਵਿਅਕਤੀ ਕੀ ਮੌਤ ਕੇ ਬਾਅਦ ਉਸਕੇ ਪਰਿਵਾਰਿਕ ਸਦਸਯੋ ਦੁਆਰਾ ਉਸਕੀ ਲਾਸ਼ ਕੋ ਸੜਕ ਮੇ ਰੱਖਕਰ ਸੜਕ ਜਾਮ ਕਰ ਪੁਲਿਸ ਪ੍ਰਸ਼ਾਸਨ ਕੇ ਖਿਲਾਫ਼ ਰੋਸ ਪ੍ਰਦਰਸ਼ਨ ਕੀਆ ਗਿਆ। ਇਸ ਸੰਬੰਧ ਮੇ ਜਾਣਕਾਰੀ ਦੇਤੇ ਹੋਏ ਪੀੜਿਤ ਪਰਿਵਾਰ ਨੇ ਬਤਾਇਆ ਕਿ ਉਸਕੇ ਭਾਈ ਕਾ ਕਿਸੀ ਲੜਕੀ ਕੇ ਸਾਥ ਰਿਲੇਸ਼ਨ ਥਾ, ਜਿਸਕੇ ਬਾਅਦ ਉਕਤ ਲੜਕੀ ਵ ਉਸਕੀ ਮਾਤਾ ਦੁਆਰਾ ਜਬਰਦਸਤੀ ਵਿਵਾਹ ਕਰਵਾਨੇ ਕੀ ਬਾਤ ਕੀ ਗਈ। ਜਬ ਉਨਕੇ ਲੜਕੇ ਨੇ ਮਨਾ ਕੀਆ ਤੋ ਲੜਕੀ ਵ ਉਸਕੀ ਮਾਤਾ ਨੇ ਉਨਸੇ 8 ਲੱਖ ਰੁਪਏ ਉਨਕੀ ਮੰਗ ਕੀ। ਜਬ ਉਨ੍ਹੋਂਨੇ 8 ਲੱਖ ਰੁਪਏ ਦੇਣੇ ਸੇ ਇਨਕਾਰ ਕਰ ਦਿਆ ਤੋ ਲੜਕੀ ਵੋ ਉਸਕੀ ਮਾਤਾ ਨੇ ਉਸਕੇ ਭਾਈ, ਮਾਤਾ ਔਰ ਪਿਤਾ ਪਰ ਧਾਰਾ 376 ਕਾ ਮਾਮਲਾ ਦਰਜ ਕਰਵਾ ਦਿਆ, ਜਿਸ ਕਾਰਨ ਉਸਕੇ ਭਾਈ ਕੋ ਜੇਲ ਹੋ ਗਈ। ਉਨ੍ਹੋਂਨੇ ਕਿਹਾ ਕਿ ਉਸਕਾ ਭਾਈ ਜੇਲ ਮੇ ਬੰਦ ਹੈ ਔਰ ਉਸਕੇ ਮਾਤਾ ਪਿਤਾ ਪਰ ਵੀ ਜ਼ੁਲਮ ਕੀਏ ਗਏ, ਜਿਸ ਕਾਰਨ ਲੜਕੇ ਕੇ ਪਿਤਾ ਤਨਾਵ ਮੇ ਆ ਗਏ ਔਰ ਉਨਕੀ ਮੌਤ ਹੋ ਗਈ, ਜਿਸਕੀ ਜ਼ਿੰਮੇਦਾਰ ਉਕਤ ਲੜਕੀ ਵ ਉਸਕੀ ਮਾਤਾ ਹੈ। ਉਨ੍ਹੋਂਨੇ ਕਿਹਾ ਕਿ ਜਬ ਵੇ ਪੁਲਿਸ ਪ੍ਰਸ਼ਾਸਨ ਕੇ ਪਾਸ ਗਏ ਤੋ ਉਨਕੀ ਕੋਈ ਸੁਣਵਾਈ ਨਹੀਂ ਹੋਈ, ਜਿਸਕੇ ਚਲਤੇ ਵੇ ਮਜਬੂਰਨ ਲਾਸ਼ ਕੋ ਸੜਕ ਪਰ ਰੱਖਕਰ ਪੁਲਿਸ ਪ੍ਰਸ਼ਾਸਨ ਕੇ ਖਿਲਾਫ਼ ਰੋਸ ਪ੍ਰਦਰਸ਼ਨ ਕਰ ਰਹੀ ਹੈ ਔਰ ਇਨਸਾਫ਼ ਕੀ ਮੰਗ ਕਰ ਰਹੀ ਹੈ। ਤੋ ਵਹੀ ਜਬ ਇਸ ਸੰਬੰਧ ਮੇ ਥਾਣਾ ਮਕਬੂਲਪੁਰਾ ਕੀ ਪੁਲਿਸ ਅਧਿਕਾਰੀ ਸੇ ਬਾਤ ਕੀ ਗਈ ਤੋ ਉਨ੍ਹੋਂਨੇ ਬਤਾਇਆ ਕਿ ਵੀ ਮੌਕੇ ਪਰ ਪਹੁੰਚੇ ਹੈ। ਉਨ੍ਹੋਂਨੇ ਕਿਹਾ ਕਿ ਵੀ ਬਣਤੀ ਕਾਰਵਾਈ ਕਰੇਗੀ, ਕਿਸੀ ਕੇ ਸਾਥ ਧੱਕੇਸ਼ਾਹੀ ਨਹੀਂ ਹੋਣੇ ਦੀ ਚਾਹੀਗੀ, ਜੋ ਵੀ ਉਨਕੇ ਪਾਸ ਆਏਗਾ ਉਸੇ ਪੂਰਾ ਇਨਸਾਫ਼ ਦਿਆ ਜਾਏਗਾ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਬਲੈਕਮੇਲ ਕਰਦੇ ਰਹੇ ਵੀ ਵਿਆਹ ਕਰਾ, ਮੁੰਡਾ ਦਾ ਹੀ ਮੈਂ ਵਿਆਹ ਨਹੀਂ ਕਰਾਉਣਾ, ਵਿਆਹ ਕਿਤੇ ਹੋਰ ਕੇ ਕਰਾ ਕੇ ਤੇ ਹੁਣ ਇਹਨਾਂ ਕੋਲ ਡਿਮਾਂਡ ਕਰਦੇ ਰਹੇ 8 ਲੱਖ ਰੁਪਇਆ ਨੂੰ ਦੋ, ਉੱਥੇ ਰਹੀ ਫੈਸਲਾ ਕਰਨਾ। ਥਾਣੇ 'ਚ ਵੀ ਧੱਕੇ ਖਾਂਦੇ ਰਹੇ ਪਰ ਸਾਡਾ ਕੋਈ ਨਹੀਂ ਸੁਣ ਸਕਿਆ। ਥਾਣੇ ਵਾਲੇ ਨੇ ਸਾਡਾ ਪਰਚਾ ਨਹੀਂ ਦਰਜ ਕੀਤਾ, ਬਣ ਨਹੀਂ ਸਕਦਾ ਵੀ ਸਾਨੂੰ ਇਨਸਾਫ਼ ਚਾਹੀਦਾ ਵਾ। ਸਾਡਾ ਜੀਜਾ ਮੈਂ ਗਿਆ, ਮੁੰਡਾ ਸਾਡਾ ਵੀ ਜੇਲ੍ਹ ਦੇ ਵਿੱਚ ਘਲਾਇਆ ਹੋਇਆ ਨੇ, ਨਾ ਕੋਈ ਨਹੀਂ ਅਜੇ ਤੱਕ ਨਹੀਂ ਕੋਈ ਪਹੁੰਚਿਆ ਵੀ, ਅਸੀਂ ਉਹਨਾਂ 'ਚ ਸੰਸਕਾਰ ਨਹੀਂ ਕਰਨਾ ਜਿਵੇਂ ਤੱਕ ਸਾਨੂੰ ਇਨਸਾਫ਼ ਨਾ ਮਿਲਿਆ। ਇਸ ਲਈ ਡੈਥ ਹੋਈ ਪਹਿਲਾਂ 1,00,000 ਤੋਂ 8 ਲੱਖ ਜਾਂਦੀ, 8 ਲੱਖ ਰੁਪਏ ਕਿੱਥੋਂ ਦੇਣ, 8 ਲੱਖ ਦਾ ਥਾਂ ਵੀ ਜਿਹੜਾ ਵੇਚ ਕੇ ਦੇ ਦੇਣ, ਇੱਕ ਤਾਂ ਕਮਰਾ ਸਾਰਾ ਇੱਕ ਹੀ ਰਸੋਈ ਆ, 25 ਗੱਲ ਸਾਰੀ ਜਗ੍ਹਾ ਵਾ, ਅਸੀਂ ਕਿੱਥੋਂ 8 ਲੱਖ ਰੁਪਇਆ ਦੇਈਏ। ਅਸੀਂ ਮਕਬੂਲਪੁਰੇ ਦੇ ਰਹਿਣ ਵਾਲੇ ਆ। ਸਾਰਾ ਮਸਲਾ ਕੀ ਹੈ ਜੀ? ਮਸਲਾ ਆਏਗਾ ਮੇਰੇ ਭਰਾ ਦਾ, ਉਹਨੂੰ ਝੂਠਾ ਫਸਾਇਆ ਜਾਣ ਦਿਆ ਆਏਗਾ। ਆਪਾਂ ਸਬੂਤ ਵੀ ਦੇ ਕੇ ਆਏ ਆ ਵੂਮੈਨ ਸੈੱਲ ਦੇ ਵਿੱਚ, ਕੁੜੀ ਉਹਨਾਂ ਜੋਬ ਕਰਦੀ ਸੀ, ਉਹਨੇ ਆਪਣੀ ਮਾਂ ਨਾਲ ਰਲ ਕੇ ਕੁਝ ਥੋੜੀਆਂ ਬਹੁਤੀਆਂ ਰਿਕਾਰਡਿੰਗਾਂ ਲੈ ਕੇ ਤੇ ਰਿਕਾਰਡਿੰਗਾਂ ਤੋਂ ਉਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਉਹ ਰਿਕਾਰਡਿੰਗਾਂ ਜਦੋਂ ਬਾਜ਼ਾਰ 'ਚ ਵੀ ਮਿਲਦੀ ਤਾਂ ਵੀ ਉਹਦੇ ਫੋਨ ਆਉਣ ਰਹਿੰਦੇ ਸੀਗੇ। ਇੱਥੋਂ ਤੱਕ ਥਾਣੇ ਵਾਲਿਆਂ ਨੇ ਸਾਨੂੰ ਕੋਈ ਨਹੀਂ ਇਨਸਾਫ਼ ਦਿੱਤਾ, ਇੰਸਪੈਕਟਰ ਸਾਹਿਬ ਨੇ ਕਿਹਾ ਕੁਝ ਨਹੀਂ ਕਰ ਸਕਦੇ, ਕੋਈ
ਅਸੀਂ ਇਨਸਾਫ ਮੰਗਦੇ ਉਹਨੂੰ ਮਾਵਾਂ ਧੀਆਂ ਨੂੰ ਉਹਦੇ ਪਿਓ ਨੂੰ ਅਰੈਸਟ ਕੀਤਾ ਜਾਵੇ ਉਹਨਾਂ ਦੀਆਂ 5 ਮਹੀਨੇ ਹੋ ਗਏ ਸਾਨੂੰ ਬਲੈਕਮੇਲ ਕਰ ਪਹਿਲਾਂ ਉਹਨੂੰ ਵਿਆਹ ਵਾਸਤੇ ਬਲੈਕਮੇਲ ਕੀਤਾ ਜਾ ਰਿਹਾ ਸੀ ਵਿਆਹ ਤੋਂ ਸਾਡੇ ਘਰ ਆਈ ਆ ਧੱਕੇ ਨਾਲ ਲੈ ਕੇ ਗਈ ਚੂੜੀਆਂ ਪਵਾਉਣ ਵਾਸਤੇ ਕਹਿੰਦੀ ਨਾ ਆਏ ਅਸੀਂ ਮੈਂ ਸਿਰ ਖਿਲਾਰ ਜਾਣੇ ਸਾਰਿਆਂ ਦੇ ਪ੍ਰਧਾਨਾਂ ਦੇ ਕਹਿੰਦੇ ਚੂੜੀਆਂ ਪਾਉਣ ਕੇ ਵਾਸਤੇ ਗਏ ਮੰਮੀ ਡੈਡੀ ਹੋਣੀ ਚੂੜੀਆਂ ਪਾ ਕੇ ਬਾਅਦ 'ਚ ਫਿਰ ਸਾਡੇ ਘਰ ਆਣ ਕੇ ਕਹਿੰਦੀ ਕਿ ਮੁੰਡੇ ਦੇ ਕੁੜੀ ਦੇ ਨਾਂ 'ਤੇ ਫੇਰਿਆ ਤਾਂ ਪਹਿਲਾਂ ਜਾਇਦਾਦ ਕਰ ਦਿੱਤੀ ਜਾਵੇ ਜਿੱਥੇ ਅਸੀਂ ਰਹਿਣ ਦੇ ਸਾਡਾ ਇੱਕ ਕਮਰਾ ਜਾ ਕੇ ਦੇਖ ਸਕਦੇ ਹੋ ਕਹਿੰਦੇ ਕਿ ਸਾਰੀ ਉਹਦੇ ਨਾਂ 'ਤੇ ਇੱਕ ਫੇਰੇ ਹੋਣੇ ਚਾਹੀਦੇ ਮੁੰਡਾ ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ ਉਹ ਚੱਲ ਕੇ ਕਹਿੰਦਾ ਕਿਤੇ ਮੈਨੂੰ ਝੂਠਾ ਫਸਾਉਣ ਦੇ ਆ ਗਲਤੀ ਸਾਡੇ ਕੋਲ ਇਹ ਹੈ ਕਿ ਉਹਨੇ ਦਰਖਾਸਤ ਕੋਈ ਨਹੀਂ ਦਿੱਤੀ ਸਾਡੇ ਕੋਲ ਇਹ ਗਲਤੀ ਹੋ ਗਈ ਕਿ ਉਹਨੇ ਦਰਖਾਸਤ ਨਹੀਂ ਦਿੱਤੀ ਕਿ ਮੈਂ ਸਾਡੇ ਪਿਓ ਦੀ ਇੱਜ਼ਤ ਨਾ ਬਣਾ ਹੁਣ ਸਾਡਾ ਪਿਓ ਹੀ ਮਰ ਗਿਆ ਸਾਡੇ ਕੋਲ ਤਾਂ ਹੁਣ ਸਾਡੀ ਇੱਜ਼ਤ ਕੀ ਰਹਿ ਗਈ ਆ ਪਿੱਛੇ 8 ਲੱਖ ਰੁਪਇਆ ਰਾਜੀਨਾਮੇ ਦੇ ਨਾਂ ਤੇ ਸਾਨੂੰ ਬਾਰ ਬਾਰ ਬੁਲਾ ਲੈਂਦੀ ਸੀ ਕਦੀ ਕਿਤੇ ਬੁਲਾ ਲੈਂਦੀ ਕਦੀ ਕਿਤੇ 8 ਲੱਖ ਰੁਪਇਆ ਦੀ ਮੰਗ ਕਰਦੀ ਸੀ ਕਹਿੰਦੀ ਮੈਂ 1 ਰੁਪਇਆ ਘੱਟ ਨਹੀਂ ਲੈਣਾ ਆਪ ਮਾਵਾਂ ਧੀ ਆ ਸਾਰਾ ਟੱਬਰ ਜੋਬ ਦੇ ਜਾ ਰਹੇ ਇੰਨੀ ਵੀ ਨਹੀਂ ਸ਼ਰਮ ਕਰਦੇ ਸਾਡੇ ਬੂਹੇ ਗਾੜੀਓ ਲੰਘ ਕੇ ਜਾਂਦੀ ਆ 8 ਲੱਖ ਰੁਪਏ ਕੁੜੀ ਦੀ ਵੀ ਕੁੜੀ ਦੀ ਮਾਂ ਦੀ ਵੀ 8 ਲੱਖ ਦੀ ਡਿਮਾਂਡ ਸੀ ਸਾਡੇ ਕੋਲ ਸਬੂਤ ਹੈਗੇ ਆ ਮੁੰਡੇ ਸਾਡੇ ਨੂੰ ਇਹਨਾਂ ਨੇ ਜੇਲ੍ਹ 'ਚ ਪਹੁੰਚਾ ਦਿੱਤਾ ਆ ਕਹਿੰਦੀ ਸੀਗੀ ਕਿ ਮੈਂ ਆਪਣਾ ਫੈਸਲਾ ਵਾਪਸ ਲੈਂਦੀ ਆ ਗੱਲ ਕਿਸੇ ਨਾਲ ਨਾ ਕਰੋ ਮੈਂ ਕਿਸੇ ਪ੍ਰਧਾਨ ਨੂੰ ਨਹੀਂ ਬੁਲਾਉਣਾ ਚਾਹੁੰਦੀ ਕੋਈ ਨਾ ਆਵੇ ਮੇਰੇ ਘਰ ਤੁਸੀਂ ਆਓ ਮੇਰੇ ਘਰ ਆਓ ਮੇਰੇ ਘਰ ਆ ਕੇ ਅਤੇ ਤੁਸੀਂ ਮੇਰੇ ਨਾਲ ਗੱਲ ਕਰ ਲਓ ਕਿ ਮੈਂ ਕਿਨੇ 8 ਲੱਖ ਰੁਪਏ ਦੀ 8 ਲੱਖ ਰੁਪਏ ਦੀ ਆਵਾਜ਼ ਦੇ ਕੇ ਕਹਿੰਦੀ ਕਿ ਮੈਂ 1 ਰੁਪਇਆ ਘੱਟ ਨਹੀਂ ਜੋ ਦੇਣਾ ਕਿਸੇ ਨੇ ਸਾਡੀ ਅਸੀਂ ਵੂਮੈਨ ਸੈੱਲ ਵਿੱਚ ਬਹੁਤ ਧੱਕੇ ਖਾਧੇ ਸਾਡੇ ਰਿਸ਼ਤੇਦਾਰ ਸਾਡੇ ਆਂਢੀ ਗੁਆਂਢੀ ਸਾਡੇ ਨਾਲ ਜਾਂਦੇ ਰਹੇ ਆ ਉਹ ਤੇ ਘੰਟਾ ਘੰਟਾ ਦੋ ਦੋ ਘੰਟੇ ਬੈਠ ਕੇ ਆਉਂਦੇ ਰਹੇ ਆ ਪਰ ਸਾਡੀ ਉਹਨਾਂ ਨੇ ਅਸੀਂ ਫਿਰ ਹਾਈ ਕੋਰਟ ਦੇ ਆਰਡਰ ਸੀਗੇ ਉਹਨਾਂ ਵੀ ਉਹ ਵੀ ਨਹੀਂ ਉਹਨਾਂ ਨੇ ਲਾਏ ਉਹਨਾਂ ਨੇ ਉਹ ਵੀ ਪੁਲਿਸ ਵਾਲਿਆਂ ਨੇ ਵੀ ਉਹਦੀ ਸਾਈਡ ਲਈ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੋਈ ਨਹੀਂ ਅੱਜ ਤੱਕ ਹੁਣ ਸਾਨੂੰ ਮੇਰੀ ਮਾਂ ਨੂੰ ਸਾਨੂੰ ਇਨਸਾਫ ਚਾਹੀਦਾ ਸਾਡੇ ਪਿਓ ਦੀ ਮੌਤ ਦਾ ਕਿ ਜਿਹੜੀ ਉਹਦੀ ਬਲੈਕਮੇਲੀ ਦਾ ਕਰਕੇ ਹੋਈ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ ਇਹ ਬਲੈਕਮੇਲ ਕਰਦੇ 5 ਮਹੀਨਿਆਂ ਤੋਂ ਬਲੈਕਮੇਲ ਕੀਤਾ ਜਾ ਰਿਹਾ ਸੀਗਾ 5 ਮਹੀਨਿਆਂ ਤੋਂ ਰਣਜੀਤ ਕੌਰ ਨਾ ਆਇਆ ਮੇਰੇ ਪਤੀ ਦਾ ਦਰਦ ਹੋ ਗਿਆ ਉਹਨੇ ਧੱਕਾ ਕੀਤਾ ਮੇਰੇ ਨਾਂ ਬਾਬਾ ਸੰਗ ਸਿੰਘ ਨਗਰ ਮਕਬੂਲਪੁਰਾ ਬਾਬਾ ਸੰਗ ਸਿੰਘ ਨਗਰ ਮਸਲਾ ਮੇਰੇ ਪੁੱਤ ਦਾ ਹੀ ਉਹਨੂੰ ਠਾਣੇ ਜੇਲ੍ਹ 'ਚ ਵੀ ਕਰਵਾਤਾ ਤੇ ਫੈਸਲਾ ਨਹੀਂ ਕਰਦੀ ਮੇਰਾ ਨਾਂ ਕਰਨ ਵੀਰਕਾ ਜੀ ਇਹ ਕਿੰਨੇ ਦਿਨਾਂ ਤੋਂ ਇਹ ਗੱਲ ਚੱਲ ਰਹੀ ਸੀ ਲੜਕੇ ਦੇ ਅਤੇ ਲੜਕੀ ਦੇ ਰਿਲੇਸ਼ਨ ਸੀ ਪਰ ਰਿਲੇਸ਼ਨ 'ਚ ਲੜਕਾ ਪਿੱਛੇ ਹਟ ਗਿਆ ਅਤੇ ਉਹਦੇ ਕਰਕੇ ਲੜਕੀ ਦੇ ਮਾਂ ਨੇ ਉਹਦੇ ਉੱਤੇ 376 ਦਾ ਪਰਚਾ ਬਲਤਕਾਰ ਦਾ ਵਿਦ ਉਹਦੀ ਲੜਕੇ ਦੇ ਮਦਰ 'ਤੇ ਵੀ ਫਾਦਰ 'ਤੇ ਵੀ ਇਹ ਕਿੱਦਾਂ ਦਾ ਲੋਅ ਆ ਰਿਲੇਸ਼ਨ ਇਕੱਠੇ ਰਹਿੰਦੇ ਆ ਬਾਅਦ ਉਹ ਜੀ ਜੇ ਵਿਆਹ ਨਾ ਕਰਵਾਓ ਜਾਂ ਕੁਛ ਆ ਅਤੇ ਬਲਤਕਾਰ ਦਾ ਪਰਚਾ ਦਰਜ ਕਰਵਾ ਦਿੰਦੇ ਆ ਉਸ ਤੋਂ ਬਾਅਦ ਇਹਨਾਂ ਵੱਲੋਂ 8 ਲੱਖ ਰੁਪਏ ਦੀ ਡਿਮਾਂਡ ਰੱਖੀ ਗਈ ਆ ਵੀ 8 ਲੱਖ ਦੋ ਅਤੇ ਪਰਚੇ ਅਸੀਂ ਜਿਹੜੇ ਆ ਕੈਂਸਲ ਕਰਵਾ ਦਿੰਦੇ ਹਾਂ ਇਹ ਬਿਲਕੁਲ ਇਨਸਾਫ ਨਹੀਂ ਆ ਅਤੇ ਜਿਹਦੇ ਕਰਕੇ ਜੋ ਦਬਾਅ ਪਾਇਆ ਜਾ ਰਿਹਾ ਸੀ ਲੜਕੀ ਵੱਲੋਂ ਜਾਂ ਲੜਕੀ ਦੀ ਮਾਂ ਵੱਲੋਂ ਮਾਂ ਪਿਓ ਵੱਲੋਂ
ਜੋ ਕਿ ਉਹਦੇ ਫਾਦਰ ਕੋਲੋਂ ਵੀ ਪੈਸੇ ਮੰਗਦੇ ਸੀ ਬਾਰ ਬਾਰ ਕਾਲਾਂ ਕਰਕੇ ਵੀ ਅਸੀਂ ਇੱਦਾਂ ਕਰ ਦਿੰਦੇ, ਇਹਨਾਂ ਦੀਆਂ ਗਲੀਆਂ ਜਾ ਕੇ ਧਮਕੀਆਂ, ਲੜਕੇ ਨੂੰ ਧਮਕੀਆਂ ਵੀ ਜੇਲ੍ਹ 'ਚ ਵੀ ਮਰਵਾ ਦਾਂਗੇ, ਉਹਦੇ ਕਰਕੇ ਜੋ ਕਿ ਰਾਤ ਨੂੰ ਉਹਨਾਂ ਦੀ ਡੈਥ ਹੋ ਚੁੱਕੀ ਆ, ਸਵੇਰੇ ਸੋਰੀ ਡੈਥ ਹੋ ਚੁੱਕੀ ਆ। ਇਸ ਕਰਕੇ ਜੇ ਆਪਾਂ ਠਾਣੇ ਗਏ ਹਾਂ ਐਸ ਐਚ ਓ ਕੋ, ਐਸ ਐਚ ਓ ਕਹਿੰਦਾ ਮੇਰੇ ਵੱਸ 'ਚ ਦੀ ਗੱਲ ਨਹੀਂ ਆ, ਮੈਂ ਕੁਛ ਨਹੀਂ ਕਰ ਸਕਦਾ, ਤੁਸੀਂ ਜੋ ਕਰਨਾ ਕਰ ਲਓ। ਇਹ ਵੇਖੋ ਜੀ, ਇਹ ਹਾਲਾਤ ਨੇ, ਇਹ ਪੁਲਿਸ ਵਾਲਿਆਂ ਦੇ, ਪੁਲਿਸ ਪ੍ਰਸ਼ਾਸਨ ਦੇ, ਇਹ ਬਹੁਤ ਲੋਕਾਂ ਨਾਲ ਧੱਕਾ ਹੋ ਰਿਹਾ ਵਾ। ਇਸ ਕਰਕੇ ਅਸੀਂ ਬੇਨਤੀ ਕੀਤੀ ਆ ਵੀ ਇਹ ਇਨਸਾਫ ਦਿਲਵਾਇਆ ਜਾਵੇ। ਇਸ ਕਰਕੇ ਪੁਲਿਸ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਇਨਸਾਫ ਦਿੱਤਾ ਜਾਵੇ ਇਹਨਾਂ ਨੂੰ। ਬਕਾਇਦਾ ਇਹੋ ਜਿਹੀ ਇੱਦਾਂ ਦਾ ਲੋਅ ਅਸੀਂ ਕੀ ਕਰਨਾ ਵਾ, ਜਿਹਦੇ 'ਚ ਲੜਕੇ ਦੀ ਕਿਸੇ ਦੀ ਲੜਕੀਆਂ ਆਉਂਦੀਆਂ ਵਾ, ਆਪਾਂ ਜੀ ਰਿਲੇਸ਼ਨ ਰੱਖਦੀਆਂ ਵਾ ਅਤੇ ਸਿੱਧਾ ਬਾਅਦ 'ਚੋਂ ਪੈਸੇ ਦੀ ਡਿਮਾਂਡ ਕਰਨ ਲੱਗ ਪੈਂਦੀਆਂ, ਇਹ ਕਿੱਦਾਂ ਦਾ ਲੋਅ ਜੀ? ਰਿਲੇਸ਼ਨ 'ਚ ਇਕੱਠੇ ਰਹਿੰਦੇ ਆ, ਜੇ ਵਿਆਹ ਨਹੀਂ ਹੁੰਦਾ ਤਾਂ ਆਪਾਂ 376 ਦਾ ਬਲਤਕਾਰ ਦਾ ਪਰਚਾ, ਉਹਦੇ ਮਾਂ ਪਿਓ 'ਤੇ ਪਰਚਾ, ਮਾਂ ਪਿਓ ਦਾ ਕੀ ਕਸੂਰ ਆ? ਮਾਂ ਪਿਓ ਦਾ ਥੋੜ੍ਹੀ ਕਸੂਰ ਆ, ਦੋਨਾਂ 'ਤੇ ਧਰਾਵਾਂ ਲਾ ਦਿੱਤੀਆਂ ਗਈਆਂ 376 ਦੀ, ਮਾਂ ਪਿਓ 'ਤੇ ਕਾਹਦੀ ਬਣਦੀ ਸੀ ਜੀ? ਪ੍ਰਸ਼ਾਸਨ ਵੱਲੋਂ ਕੋਈ ਆਸ਼ਵਾਸਨ ਨਹੀਂ ਦਵਾਇਆ ਗਿਆ, ਐਸ ਐਚ ਓ ਵੱਲੋਂ, ਐਸ ਐਚ ਓ ਕਹਿੰਦਾ ਜੋ ਕਰਨਾ ਤੁਸੀਂ ਕਰ ਲਓ, ਮੇਰੇ ਹੱਥ ਖੜ੍ਹੇ, ਮੈਂ ਪਰਚਾ ਨਹੀਂ ਕਰ ਸਕਦਾ। ਪਤਾ ਨਹੀਂ ਕਿਉਂ ਜਾਂ ਉਹ ਪੈਸੇ ਚੁੱਕ ਚੁੱਕਾ ਵਾ, ਇਹ ਕੋਈ ਬਣਦਾ ਨਹੀਂ ਆ ਤੁੱਕ ਵੀ, ਮੈਂ ਕੁਛ ਨਹੀਂ ਕਰ ਸਕਦਾ। ਤੂੰ ਆ ਯਾਰ, ਉੱਥੇ ਆ ਕੇ ਉਹਨਾਂ ਦੇ ਘਰ ਆ, ਵੇਹ ਆ ਕੇ ਵੀ ਕੀ ਗੱਲ ਆ, ਆ ਇੰਨਾ ਘੱਟ ਇਕੱਠਾ ਹੋਇਆ ਸਾਰਾ ਮਹੱਲੇ ਦਾ, ਇਹ ਸਿਰਫ ਇਨਸਾਫ ਨਹੀਂ ਮਿਲਿਆ ਇਸ ਕਰਕੇ ਇਕੱਠਾ ਹੋਇਆ ਵਾ। ਵੇਖੋ ਜੀ, ਜੇ ਨਹੀਂ ਮਸਲਾ ਹੱਲ ਹੁੰਦਾ, ਜਿੱਦਾਂ ਡੈੱਡ ਬੋਡੀ ਆ, ਅਸੀਂ ਪਰਿਵਾਰ ਦੇ ਨਾਲ ਆ, ਪਰਿਵਾਰ ਸਾਰਾ ਕਹਿੰਦਾ ਜੀ ਇੱਥੇ ਰੱਖਣੀ ਅਸੀਂ ਬੋਡੀ, ਅਤੇ ਸੜਕ ਇੱਦਾਂ ਜਾਮ ਰਹੂਗੀ ਜੀ। ਨਹੀਂ ਦੱਸਣ ਡੇ ਵੀ ਡੈਥ ਜੀ ਹੋ ਗਈ, ਕੋਈ ਟੈਨਸ਼ਨ ਕਾਰਨ ਕਿਸੇ ਦੀ ਕੋਈ ਬੁਰਾ ਹੋਈ ਨਹੀਂ ਗੱਲਬਾਤ, ਬਾਕੀ ਵੈਰੀਫਾਈ ਕਰਦੇ ਕੀ ਗੱਲਬਾਤ ਹੈ ਫਿਰ ਉਸ ਹਿਸਾਬ ਨਾਲ ਵੇਖ ਲੈਂਦੇ। ਨਹੀਂ ਸਾਨੂੰ ਇਹ ਮੇਰੇ ਪਰ ਹਜੇ ਕੋਈ ਨੋਲੇਜ, ਮੈਂ ਤਾਂ ਹਜੇ 2 ਮਿੰਟ ਹੀ ਹੋਇਆ ਇਹਨੂੰ, ਅਤੇ ਇਹਨਾਂ ਨੂੰ ਧਰਨਾ ਦਿੱਤਾ ਸੀ, ਮੈਂ ਇਹਨੂੰ ਪੁੱਛ ਰਿਹਾ ਵੀ ਕੀ ਗੱਲਬਾਤ ਹੈ, ਦੱਸੋ ਸਾਨੂੰ। ਪੁਲਿਸ ਹਰ ਦੀ ਹੈਲਪ ਵਾਸਤੇ ਆ, ਇਹਨਾਂ ਦੀ ਹੈਲਪ ਵਾਸਤੇ ਹੀ ਬੈਠੀ ਆ। ਨਹੀਂ ਨਹੀਂ ਇਹ ਕੋਈ ਗੱਲਬਾਤ ਨਹੀਂ ਹੈ, ਮੈਂ ਐਵੇਂ ਬਦਨਾਮ ਕਰਨ ਜੋ ਮਰਜ਼ੀ ਗੱਲਾਂ ਕਰੀ ਜਾਈ, ਗੱਲ ਦਾ ਕੋਈ ਮੁੱਲ ਥੋੜ੍ਹੀ ਆ। ਜਿਹੜਾ ਸਿਆਣੇ ਬੰਦੇ ਆ, ਹੁਣ ਆਪਣੀ ਗੱਲ ਕਰਨ, ਆਪਣੀ ਆਪਣਾ ਪੱਖ ਰੱਖਣ, ਜਿਹੜੀ ਗੱਲ ਬਣਦੀ ਵੇਖ ਲੈਣਗੇ। ਪੁਲਿਸ ਅਫਸਰ ਕਾਹਦੇ ਵਾਸਤੇ ਬੈਠੇ ਆ? ਸਰ ਪਰਿਵਾਰ ਨੂੰ ਇਨਸਾਫ ਮਿਲੇਗਾ ਜੀ? ਬਿਲਕੁਲ ਮਿਲੇਗਾ, ਗੁਰਮਹਾਰਾਜ ਦੀ ਕਿਰਪਾ, ਸਾਰਿਆਂ ਨੂੰ ਇਨਸਾਫ ਮਿਲੇਗਾ। ਪੰਜਾਬ ਸਰਕਾਰ ਦੁਆਰਾ DIG ਰੈਂਕ ਕੇ ਅਧਿਕਾਰੀ ਰਣਜੀਤ ਸਿੰਘ ਢਿੱਲੋਂ ਕੋ ਅੰਮ੍ਰਿਤਸਰ ਸਿਟੀ ਪੁਲਿਸ ਕਾ ਨਿਆ ਪੁਲਿਸ ਕਮਿਸ਼ਨਰ ਲਗਾਇਆ ਗਿਆ। ਰਣਜੀਤ ਸਿੰਘ ਢਿੱਲੋਂ ਨੇ ਪੁਲਿਸ ਪ੍ਰਸ਼ਾਸਨਿਕ ਕੰਪਲੈਕਸ ਮੇਂ ਸਥਿਤ ਆਪਣੇ ਕਾਰਿਆਲਯ ਮੇਂ ਚਾਰਜ ਸੰਭਾਲਿਆ। ਤੋ ਵਹੀ ਉਨ੍ਹੋਂ ਚਾਰਜ ਸੰਭਾਲਨੇ ਕੇ ਬਾਅਦ ਮੀਡੀਆ ਸੇ ਬਾਤਚੀਤ ਕਰਤੇ ਹੋਏ ਕਿਹਾ ਕਿ ਵੀ ਪਿਛਲੇ 35 ਵਰਸ਼ੋਂ ਸੇ ਪੁਲਿਸ ਵਿਭਾਗ ਵੀ ਕਾਰਿਅਰਤ ਹੈ, ਵੀ ਅਲੱਗ ਅਲੱਗ ਜ਼ਿਲ੍ਹੋਂ ਔਰ ਅਲੱਗ ਅਲੱਗ ਪਦੋਂ ਪਰ ਅਹਿਮ ਜ਼ਿੰਮੇਦਾਰੀ ਨਿਭਾ ਚੁੱਕੇ ਹੈ ਔਰ ਅਪਰਾਧੀਓ ਕੀ ਰਗ ਰਗ ਸੇ ਵਾਕਿਫ ਹੈ। ਵੀ ਉਨ੍ਹੋਂ ਨੇ ਕਿਹਾ ਕਿ ਅਪਰਾਧੀ ਕਿਤਨੇ ਵੀ ਖਤਰਨਾਕ ਔਰ ਸ਼ਾਤਿਰ ਕਿਉਂ ਨਾ ਹੋ, ਕਿਸੀ ਕੋ ਵੀ ਬਖਸ਼ਾ ਨਹੀਂ ਜਾਏਗਾ। ਉਨ੍ਹੋਂ ਨੇ ਕਿਹਾ ਕਿ ਲੋਕੋ ਕੀ ਸੁਰੱਖਿਆ ਔਰ ਨਸ਼ੇ ਕੋ ਖਤਮ ਕਰਨਾ ਉਨਕੀ ਪ੍ਰਾਥਮਿਕਤਾ ਹੈ। ਉਨ੍ਹੋਂ ਨੇ ਕਿਹਾ ਕਿ ਇਸ ਪਹਿਲੇ ਵੀ DIG ਫਿਰੋਜ਼ਪੁਰ ਰੇਂਜ ਮੇਂ ਤੈਨਾਤ ਹੈ। ਇਸ ਰੇਂਜ ਕਾ ਸਭਸੇ ਲੰਬਾ ਇਲਾਕਾ ਪਾਕਿਸਤਾਨ ਕੇ ਸਾਥ ਲੱਗਦਾ ਹੈ। ਉਨ੍ਹੋਂ ਨੇ ਆਪਣੀ ਟੀਮ ਕੇ ਸਾਥ ਮਿਲਕਰ ਪੜੋਸੀ ਦੇਸ਼ ਪਾਕਿਸਤਾਨ ਔਰ ਬਾਰਡਰ ਏਰੀਆ ਮੇਂ ਬੈਠੇ ਤਸਕਰੋਂ ਕੀ ਕਮਰ ਤੋੜੀ ਹੈ। ਵੀ ਉਨ੍ਹੋਂ ਨੇ ਕਿਹਾ ਕਿ ਅੰਮ੍ਰਿਤਸਰ ਮੇਂ ਵੀ ਨਸ਼ਾ ਤਸਕਰੋਂ ਕੇ ਖਿਲਾਫ਼ ਜੰਗ ਜਾਰੀ ਰਹੇਗੀ ਔਰ ਵੀ ਅਧਿਕਾਰੀਓ ਕੇ ਸਾਥ ਮੀਟਿੰਗ ਕਰ ਸ਼ਹਿਰ ਕੇ ਹਾਲਾਤੋਂ ਕਾ ਜਾਇਜ਼ਾ ਲੇ ਰਹੀ ਹੈ। ਉਨ੍ਹੋਂ ਨੇ ਕਿਹਾ ਕਿ DGP ਦੁਆਰਾ ਆਦੇਸ਼ ਜਾਰੀ ਕੀਤਾ ਗਿਆ ਹੈ ਕਿ ਸਭੀ ਪੁਲਿਸ ਅਧਿਕਾਰੀ 11 ਵਜੇ ਸੇ ਦੁਪਹਿਰ 1 ਵਜੇ ਤੱਕ ਆਪਣੇ ਕਾਰਿਆਲਯੋਂ ਮੇਂ ਪਬਲਿਕ ਡੀਲਿੰਗ ਕੇ ਲੀਏ ਮੌਜੂਦ ਰਹੇਗੀ। ਇਹ ਆਦੇਸ਼ ਪੁਲਿਸ ਔਰ ਪਬਲਿਕ ਕੇ ਬੀਚ ਅੱਛੇ ਸੰਬੰਧ ਪੈਦਾ ਕਰਨੇ ਕੇ ਲੀਏ ਹੈ। ਪੁਲਿਸ ਔਰ ਪਬਲਿਕ ਕੇ ਬੀਚ ਅੱਛੇ ਸੰਬੰਧ ਹੋਣਗੇ ਤਭੀ ਅਪਰਾਧੀਓਂ ਪਰ ਨਕੇਲ ਕਸੀ ਜਾਏਗੀ। ਉਨ੍ਹੋਂ ਨੇ ਕਿਹਾ ਕਿ ਵੀ ਟੀਮ ਵਰਕ ਕੇ ਸਾਥ ਕੰਮ ਕਰਤੇ ਹੋਏ ਸ਼ਹਿਰ ਕੋ ਅਪਰਾਧ ਮੁਕਤ ਕਰਨੇ ਕੇ ਲੀਏ ਦਿਨ ਰਾਤ ਮਿਹਨਤ ਕਰੇਗੀ। ਅੰਮ੍ਰਿਤਸਰ ਸੇ ਹਲਚਲ ਕੇ ਲੀਏ ਸੁਨੀਲ ਖੋਸਲਾ ਕੀ ਰਿਪੋਰਟ।
ਪੰਜਾਬ ਸਰਕਾਰ ਦੇ ਹੁਕਮ ਮੁਤਾਬਕ ਸਾਨੂੰ ਇੱਥੋਂ ਦੀ ਗੁਰੂ ਦੀ ਨਗਰੀ ਦੀ ਸੇਵਾ ਮਿਲੀ ਆ ਅਤੇ ਵੀ ਵਿਲ ਇਨਸ਼ੋਰ ਕਿ ਜਿਹੜੀ ਇੱਥੋਂ ਦੀ ਜਨਤਾ ਦੇ ਲਈ ਅਸੀਂ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਵਚਨਬੱਧ ਹੋ ਕੇ ਉਹਨਾਂ ਦੀ ਉਹਨਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਆ ਅਤੇ ਉਹਨਾਂ ਦਾ ਜਿਹੜਾ ਰਾਤ ਨੂੰ ਜਾਂ ਦਿਨ ਦਾ ਜਿਹੜਾ ਉਹਨਾਂ ਦਾ ਹੈਗਾ ਤੋਰਾ ਫੇਰਾ ਜਾਂ ਜੋ ਵੀ ਹੈਗਾ ਉਹਨੂੰ ਸੁਖਾਵੇਂ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁੱਖ ਦੇਈਏ ਅਤੇ ਕਿਸੇ ਕਿਸਮ ਦੇ ਉਹਨਾਂ ਨੂੰ ਕ੍ਰਾਈਮ ਤੋਂ ਬਾਕੀ ਨਸ਼ਿਆਂ ਤੋਂ ਹਰ ਤਰੀਕੇ ਤੋਂ ਉਹਨਾਂ ਨੂੰ ਅਸੀਂ ਰਾਹਤ ਦੇਣ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਪਹਿਲਾਂ ਅੰਮ੍ਰਿਤਸਰ ਆ ਗਈ ਦੀ ਕੋਸ਼ਿਸ਼ ਹੋਈ ਕਿ ਨਹੀਂ ਕੋਸ਼ਿਸ਼? ਨਹੀਂ, ਮੇਰੀ ਤਰਨਤਾਰਨ ਬਈ ਆ ਅਤੇ ਦੱਸ ਦਿਓ ਸਾਰਾ ਆਪਣੇ ਸਾਰੇ ਸਟੇਟ ਦੱਸ ਦਿਓ ਬਤੌਰ ਗਜ਼ਟਿਡ ਅਫਸਰ ਤੋਂ ਮੈਂ ਬਟਾਲੇ ਪੋਸਟ ਰਿਹਾ ਅੱਜ ਤੋਂ 25-30 ਸਾਲ ਪਹਿਲਾਂ। ਉਹ ਤੋਂ ਪਹਿਲਾਂ ਤਰਨ ਤਾਰਨ ਅਸੀਂ 90s ਦੇ ਵਿੱਚ ਰਹੇ ਹਾਂ ਜਦੋਂ ਐਕਸਟ੍ਰੀਮ ਟੈਰੋਰਿਜ਼ਮ ਹੁੰਦਾ ਸੀਗਾ। ਫਿਰ ਥੋੜ੍ਹੇ ਸਮੇਂ ਲਈ ਮੈਂ ਬਾਕੀ ਦਾ ਜਿਹੜਾ ਸਮਾਂ ਹੈਗਾ ਮੇਰਾ ਪਟਿਆਲਾ ਸਾਈਡ ਪਟਿਆਲਾ ਡਿਵੀਜ਼ਨ ਅਤੇ ਉਸ ਸਾਈਡ ਦਾ ਹੈਗਾ ਸੀਗਾ। ਇਸ ਤੋਂ ਇਮੀਡੀਏਟ ਪਹਿਲਾਂ ਮੈਂ 1.5 ਸਾਲ ਬਤੌਰ DAG ਫਿਰੋਜ਼ਪੁਰ ਰਿਹਾ ਜਿਹਦੇ 'ਚ ਕਰੀਬ 350 ਕਿਲੋਮੀਟਰ ਜਿਹੜਾ ਪੰਜਾਬ ਦਾ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ ਤਰਨ ਤਾਰਨ ਫਿਰੋਜ਼ਪੁਰ ਅਤੇ ਫਾਜ਼ਿਲਕਾ। ਕਾਫੀ ਚੈਲੇਂਜਿੰਗ ਉੱਥੇ ਜਿਹੜਾ ਡਰੱਗਸ ਦਾ ਅਤੇ ਹੋਰ ਸਾਰਾ ਸਿਸਟਮ ਰਿਹਾ ਹੈਗਾ। ਉਸ ਤੋਂ ਪਹਿਲਾਂ ਮੈਂ ਬਤੌਰ SSP ਤਰਨ ਤਾਰਨ ਰਿਹਾ, ਤਰਨ ਤਾਰਨ ਤੋਂ ਬਾਅਦ ਫਿਰੋਜ਼ਪੁਰ ਗਿਆ ਸੀ ਅਤੇ ਹੁਣ ਫਿਰੋਜ਼ਪੁਰ ਤੋਂ ਬਾਅਦ ਮੇਰੀ ਜਿਹੜੀ ਇੱਥੇ ਇਹ ਜਿਹੜੀ ਪੋਸਟ DIG ਫਿਰੋਜ਼ਪੁਰ ਤੋਂ ਬਾਅਦ ਮੇਰੀ ਪੋਸਟ ਸੀ। ਸਾਡੇ ਜਿਹੜੇ ਸਾਡੀ ਪੁਲਿਸ ਆ ਉਹ ਪ੍ਰੋਫੈਸ਼ਨਲ ਆ, ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ ਟੀਮ ਵਰਕ ਕਰਕੇ ਉਹਨਾਂ ਨੂੰ ਗਾਈਡ ਕਰਕੇ ਅਤੇ ਅਸੀਂ ਕੋਸ਼ਿਸ਼ ਕਰਾਂਗੇ ਹਰ ਚੀਜ਼ ਨੂੰ ਵਿਦ ਗੋਡ ਗ੍ਰੇਸ ਵਧੀਆ ਤਰੀਕੇ ਨਾਲ ਅਸੀਂ ਨਾਥ ਪਾਉਣ ਦੀ ਕੋਸ਼ਿਸ਼। ਕੋਈ ਏਦਾਂ ਦੀ ਗੱਲ ਨਹੀਂ, ਅਸੀਂ ਕਰੀਬ 37 ਸਾਲ ਅਸੀਂ ਇਸੇ ਪ੍ਰੋਫੈਸ਼ਨ 'ਚ ਰਹਿ ਗਏ ਹਾਂ। ਸਾਨੂੰ ਸਾਰਾ ਹੀ ਇੱਥੋਂ ਦਾ ਸਿੰਸ 90s ਤੋਂ ਇੱਥੇ ਪੋਸਟਡ ਵੀ ਰਹੇ ਹਾਂ, ਸਾਰੇ ਹੀ ਇਹਨਾਂ ਦੇ ਸਾਰਾ ਹਿਸਾਬ ਕਿਤਾਬ ਹੈਗਾ। ਅਸੀਂ ਵੀ ਹੋਪ ਵਿਦ ਗੋਡਸ ਗ੍ਰੇਸ ਅਸੀਂ ਵਧੀਆ ਬੈਸਟ ਪਰਫੋਰਮ ਕਰਾਂਗੇ ਅਤੇ ਸਾਰੀਆਂ ਤਰੀਕਾਂ ਨੂੰ ਭਾਵੇਂ ਚੈਲੇਂਜ ਹੈਗਾ ਕੋਈ ਸ਼ੱਕ ਨਹੀਂ ਹੈ, ਪਰ ਇੱਦਾਂ ਦੀ ਵੀ ਗੱਲ ਨਹੀਂ, ਸਾਡੀ ਜਿਹੜੀ ਪ੍ਰੋਫੈਸ਼ਨਲਿਜ਼ਮ ਆ ਜਿਹੜੀ ਉਹ ਬਹੁਤ ਸਟਰੋਂਗ ਹੈਗੀ ਆ। ਉਹ ਪ੍ਰੋਫੈਸ਼ਨਲਿਜ਼ਮ ਤੋਂ ਕੰਮ ਤੋਂ ਪੁਲਿਸ ਤੋਂ ਲੈ ਕੇ ਪ੍ਰੀਵੈਂਸ਼ਨ ਤੋਂ ਅਸੀਂ ਪ੍ਰੈਫਰੇਬਲੀ ਪ੍ਰੀਵੈਂਸ਼ਨ ਨੂੰ ਪ੍ਰੈਫਰ ਕਰਾਂਗੇ, ਉਹਦੇ ਅਗੇ ਅਸੀਂ ਹਰ ਤਰੀਕੇ ਨਾਲ ਜਿਹੜਾ ਕ੍ਰਾਈਮ ਕੰਟਰੋਲ ਕਰਾਂਗੇ। ਇੱਦਾਂ ਦੀ ਕੋਈ ਗੱਲ ਨਹੀਂ ਸੀ, ਉਹਨਾਂ ਨੇ ਇੱਕ ਤਰ੍ਹਾਂ ਦਾ ਪਬਲਿਕ ਦੀ ਸਹੂਲੀਅਤ ਲਈ ਇਹ ਮੈਂਡੇਟਰੀ ਕਰਤਾ ਵੀ 9 ਤੋਂ 11 ਪ੍ਰੈਫਰੇਬਲੀ ਇੱਥੇ ਜ਼ਰੂਰ ਬੈਠੋ ਤਾਂ ਕਿ ਪਬਲਿਕ ਨੂੰ ਉਸ ਟਾਈਮ ਦਾ ਜ਼ਰੂਰ ਉਸ ਸਮਾਂ ਮਿਲ ਜਾਵੇ। ਨਹੀਂ ਆਫੀਸਰਸ ਨੂੰ ਕਈ ਵਾਰੀ ਕਿਤੇ ਇੱਧਰ ਡਿਊਟੀ ਉੱਧਰ ਡਿਊਟੀ ਪਬਲਿਕ ਆ ਜਾਂਦੀ ਆ, ਪਬਲਿਕ ਨੂੰ ਵਾਪਸ ਜਾਣਾ ਪੈਂਦਾ, ਪਬਲਿਕ ਦੀ ਕਨਵੀਨੈਂਸ ਲਈ ਕੀਤਾ। ਅਦਰਵਾਈਜ਼ ਮਜੋਰਟੀ ਜਦੋਂ ਕੋਈ ਫੀਲਡ ਵਰਕ ਨਹੀਂ ਹੁੰਦਾ ਤਾਂ ਸਾਡੇ ਆਫੀਸਰ ਦਾ ਉਹ ਦਫ਼ਤਰ ਹੀ ਹੁੰਦੇ ਨੇ ਅਤੇ ਹਰ ਪਬਲਿਕ ਡੀਲਿੰਗ ਨੂੰ ਅਟੈਂਡ ਕੀਤਾ ਜਾਂਦਾ ਰਿਹਾ ਹੈਗਾ। ਅਤੇ ਇੱਥੇ ਵੀ ਵੀ ਵਿਲ ਇਨਸ਼ੋਰ ਨੋਟ 9 ਤੋਂ 12, 9 ਤੋਂ 11 ਤੋਂ 1 ਨਹੀਂ ਹੋਵੇਗਾ, ਪ੍ਰੈਫਰੇਬਲੀ ਜਦੋਂ ਵੀ ਹੋਵਾਂਗੇ। ਪਬਲਿਕ ਇਜ਼ ਆਲਵੇਜ਼ ਵੈਲਕਮ, ਕਿਉਂਕਿ ਅਸੀਂ ਪਬਲਿਕ ਨਹੀਂ ਹਾਂ, ਪਬਲਿਕ ਸਾਡੇ ਲਈ ਆ। ਸਾਡੇ ਤਾਂ ਪਬਲਿਕ ਦੇ ਵਿੱਚ ਪਾੜਾ ਨਹੀਂ ਪੈ ਸਕਦਾ, ਪਬਲਿਕ ਦਾ ਉਹ ਪਾੜਾ ਘਟਾਉਣ ਦੇ ਲਈ ਜਿਹੜਾ ਸਰਕਾਰ ਨੇ ਆਰਡਰ ਕੀਤੇ ਨੇ ਕਿ ਪਬਲਿਕ ਦੀ ਦੁੱਖ ਤਕਲੀਫ ਨੂੰ ਸੁਣਿਆ ਜਾਵੇ, ਉਸ ਤਰੀਕੇ ਨੂੰ ਪ੍ਰੋਪਰਲੀ ਐਡਰੈਸ ਕੀਤਾ ਜਾਵੇ। ਸਰ ਪੰਜਾਬ ਦੇ ਵਿੱਚ ਲੋਕਲ ਐਕਸਟ੍ਰੈਕਸ਼ਨ ਦੇ ਬੜੇ ਮਾਮਲੇ ਵਰਤੇ ਨੇ, ਐਕਸਟ੍ਰੈਕਸ਼ਨ ਦੇ ਬਾਹਰ ਹੋ ਗਏ ਲੋਕਲ ਲੈਵਲ ਤੇ ਵੀ ਸਰ, ਮਤਲਬ 5-5 ਲੱਖ 20-20 ਹਜ਼ਾਰ ਦੇ ਐਕਸਟ੍ਰੈਕਸ਼ਨ ਦੇ ਮਾਮਲੇ ਸਾਹਮਣੇ ਆ ਰਹੇ, ਵੀ ਰਾਫੀ ਦੇ ਮਾਮਲੇ ਸਾਹਮਣੇ ਆ ਰਹੇ।
ਉਹ ਬੀਤੀ ਰਾਤ ਵਾਲਾ ਜਿਹੜਾ ਹੈਗਾ ਉਸ ਨੀਅਰਲੀ ਵੀ ਆਈਡੈਂਟੀਫਾਈਡ ਦਾ ਪਰਸਨ ਉਹ ਵੀ ਲਗਭਗ ਟਰੇਸ ਹੋ ਜਾਏਗਾ। ਇਹ ਸਾਰਿਆਂ ਤਰ੍ਹਾਂ ਦੇ ਹੈਗੇ ਨੇ, ਕੁਛ ਵੱਡੇ ਬੰਦਿਆਂ ਦੇ ਨਾਂ ਲੈ ਕੇ ਲੋਕਲ ਇੱਥੋਂ ਦੇ ਐਕਸਟੋਰਨਿਸਟ ਨੇ ਉਹਦਾ ਗੱਲਾਂ ਗੁੱਲਾਂ ਕਰ ਲੈਂਦੇ ਨੇ, ਬਟ ਕੋਈ ਏਦਾਂ ਦੀ ਗੱਲ ਨਹੀਂ, ਵੀ ਵਿਲ ਬੀ ਹੈਵੀ ਔਨ ਦੈਮ। ਸਰ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਕੋਈ ਸ਼ੱਕ ਨਹੀਂ, ਮਿਲੀਟੈਂਸੀ ਪੰਜਾਬ ਪੁਲਿਸ ਨੇ ਖਤਮ ਕਰ ਦਿੱਤੀ। ਨਸ਼ਾ ਬਹੁਤ ਵੱਡੀ ਸਮੱਸਿਆ ਬਣ ਗਿਆ। ਇੱਕ ਦਿਨ ਪਹਿਲਾਂ ਹੀ ਅੰਮ੍ਰਿਤਸਰ ਦੇ MLA ਨੇ ਡਾਕਟਰ ਅਜੇ ਗੁਪਤਾ ਉਸ ਸਟੇਜ ਤੋਂ ਕਹਿ ਰਹੇ ਨੇ ਕਿ ਬਹੁਤ ਵੱਡਾ ਚੈਲੰਜ ਹੈ, ਪੁਲਿਸ ਕੀ ਨਸ਼ੇ ਨੂੰ ਖਤਮ ਨਹੀਂ ਕਰ ਪਾ ਰਹੀ, ਤਾਂ ਕਿਆ ਇਹਦੇ ਲਈ ਕੋਈ ਨਵੀਂ ਰਣਨੀਤੀਆਂ? ਸੀਐਮ ਸਾਹਿਬ ਵੀ, ਪ੍ਰਧਾਨ ਮੰਤਰੀ ਸਾਹਿਬ ਆਉਂਦੇ ਆ, ਉਹ ਵੀ ਕਹਿੰਦੇ ਕਿ ਪੰਜਾਬ ਨਸ਼ੇ 'ਚ ਰੁੜ ਰਿਹਾ। ਕੋਈ ਪੰਜਾਬ ਕੋਈ ਪੋਲਿਸੀ ਕੋਈ ਨਵੀਂ ਰਣਨੀਤੀ ਆ ਰਹੀ? ਕੋਈ ਏਦਾਂ ਦੀ ਗੱਲ ਨਹੀਂ ਹੈ। ਪਿਛਲੇ ਕਰੀਬ ਇੱਕ ਸਾਲ ਤੋਂ ਪੰਜਾਬ ਪੁਲਿਸ ਸਾਡੇ DGP ਸ਼੍ਰੀ ਗੌਰਵ ਯਾਦਵ ਦੀ ਰਹਿਨਮਾਈ ਹੇਠ ਬਹੁਤ ਸੁਚੱਜੇ ਅਤੇ ਸਿਸਟਮੈਟਿਕ ਢੰਗ ਨਾਲ ਨਸ਼ਿਆਂ 'ਤੇ ਜਿਹੜਾ ਕਾਬੂ ਪਾਇਆ ਗਿਆ, ਕੰਪੈਰੇਟਿਵਲੀ ਬਹੁਤ ਆ। ਪਰ ਜਿਹੜੀ ਕੁਛ ਲੋਕਾਂ ਦਾ ਇੱਕ ਫਾਈਨੈਂਸ਼ੀਅਲ ਏਮ ਬਣ ਜਾਂਦਾ, ਉਹ ਇਹ ਕੰਸੀਕੁਐਂਸ ਨਹੀਂ ਦੇਖਦੇ ਵੀ ਉਹ ਨਸ਼ਿਆਂ ਨੂੰ ਲੈ ਕੇ ਜਿਹੜਾ ਫਾਈਨੈਂਸ਼ੀਅਲ ਇੱਦਾਂ ਦੇ ਕਰਦੇ ਨੇ, ਕ੍ਰਿਮੀਨਲ ਥੋੜ੍ਹੇ ਮੋਟੇ ਬੰਦੇ ਜਿਹੜੇ ਹੁੰਦੇ ਨੇ, ਇਹ ਕੁਛ ਨਾ ਕੁਛ ਸਮਗਲਿੰਗ ਆ ਜਿਹੜੀ ਕ੍ਰੋਸ ਦੀ ਬਾਰਡਰ ਪਹਿਲਾਂ ਹੀ ਚੱਲੀ ਆਉਂਦੀ ਰਹੀ ਆ। ਪਹਿਲਾਂ ਕਦੇ ਗੋਲਡ ਸਮਗਲ ਹੁੰਦਾ ਸੀ, ਟੈਰੋਰਿਜ਼ਮ ਵੇਲੇ ਉਹ ਵੈਪਨਸ ਆ ਗਏ, ਕੋਈ ਓਪੀਅਮ ਆ ਗਏ, ਉਹ ਤੋਂ ਪਹਿਲਾਂ ਰੇਸ਼ਮ ਸਮਗਲ ਹੁੰਦਾ ਸੀ, ਅੱਜ ਕੱਲ੍ਹ ਨਸ਼ਿਆਂ ਦਾ ਟ੍ਰੈਂਡ ਚੱਲ ਗਿਆ। ਸਾਡਾ ਗੁਆਂਢੀ ਮੁਲਕ ਹੈਗਾ, ਡੈਫੀਨੇਟਲੀ ਇਟ ਇਜ਼ ਅ ਬਿਗ ਚੈਲੇਂਜ, ਕਿਉਂਕਿ ਉੱਥੋਂ ਉਹ ਸਪਲਾਈ ਦੇ ਕੇ ਉਹ ਸਾਡੇ ਪੰਜਾਬ ਦੇ ਜਵਾਨੀ ਨੂੰ, ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਸੇ ਗ੍ਰਸਤ ਕਰਕੇ ਡੈਫੀਨੇਟਲੀ ਹੋਰ ਕਿਸੇ ਤਰੀਕੇ ਜੋ ਕਰਨ ਲਈ ਉਹ ਕਾਬਲ ਨਹੀਂ ਹੈਗਾ, ਉਹ ਇਸ ਤਰੀਕੇ ਨਾਲ ਉਹਦੀ ਕੋਸ਼ਿਸ਼ ਹੈਗੀ ਹੈ। ਪਰ ਪੰਜਾਬ ਪੁਲਿਸ ਇਜ਼ ਵੈਰੀ ਕੰਪੀਟੈਂਟ। ਪਿਛਲੇ ਸਾਲ ਦੇ ਦੌਰਾਨ ਇਹ ਨੋ ਡਾਊਟ ਇੱਕਾ ਦੁੱਕਾ ਉਹਨਾਂ ਨੇ ਕੀ ਮਹਿਸੂਸ ਕੀਤਾ, ਉਹਨਾਂ ਦੀ ਕੋਈ ਪਰਸਨਲ ਹੋਣੀ ਹੈ ਇੱਦਾਂ ਦੀ ਗੱਲ, ਬਟ ਅਦਰਵਾਈਜ਼ ਓਵਰਆਲ ਜਿਹੜਾ ਪੰਜਾਬ ਦਾ ਨਸ਼ਿਆਂ ਦਾ ਪ੍ਰਭਾਵ ਆ, ਪਿਛਲੇ ਐਟਲੀਸਟ 8-9-10 ਮਹੀਨਿਆਂ ਤੋਂ ਸਾਡੇ DGP ਸਾਹਿਬ ਦੀਆਂ ਹਦਾਇਤਾਂ ਮੁਤਾਬਕ ਬਹੁਤ ਚੰਗੇ ਤਰੀਕੇ ਨਾਲ ਉਹਦੇ ਕਾਬੂ ਪਾਇਆ ਗਿਆ। ਨਸ਼ਿਆਂ ਦੀ ਲੱਤ ਆ ਜਿਹੜੀ ਲੱਗ ਜਾਂਦੀ ਆ, ਉਹ ਕਈ ਉਹਦੇ ਇੰਪੈਕਟ ਹੁੰਦੇ ਨੇ, ਕੋਈ ਸੋਸ਼ਲ ਇੰਪੈਕਟ ਹੁੰਦਾ, ਹੋਰ ਹੁੰਦਾ, ਉਹਨੂੰ ਸੋਸ਼ਲੀ ਵੀ ਹੋਰ ਵੀ ਸਾਰਾ ਇਹ ਪੁਲਿਸ ਕਰ ਹੀ ਰਹੀ ਆ, ਨਾਲ ਜਿੰਨਾ ਚਿਰ ਸਮਾਜਿਕ ਚੇਤਨਤਾ ਹੋ ਜਾਵੇ, ਸਮਾਜ ਵੀ ਸਾਨੂੰ ਸਪੋਰਟ ਕਰਨ ਲੱਗ ਜਾਵੇ, ਤੇ ਡੈਫੀਨੇਟਲੀ ਇਟ ਵਿਲ ਬੀ ਕਰਡ ਆਊਟ। ਸਾਡੀ ਪ੍ਰਾਇਓਰਟੀ ਤਾਂ ਬੇਸਿਕ ਨੋਰਮਲ ਪੁਲਿਸ ਵਰਕਿੰਗ ਹੈਗੀ ਆ, ਪ੍ਰੋਫੈਸ਼ਨਲੀ ਅਸੀਂ ਪੁਲਿਸ ਵਰਕਿੰਗ ਕਰਾਂਗੇ। ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਕ੍ਰਾਈਮ ਸਾਡੀ ਜਿਹੜੀ ਹੈ ਬੇਸਿਕ ਜੋਬ ਹੁੰਦੀ ਆ, ਅਸੀਂ ਉਹਨੂੰ ਫੋਕਸ ਕਰਾਂਗੇ, ਉਹਦੇ ਵਿੱਚ ਹੀ ਸਾਡਾ ਸਾਰਾ ਕੁਛ ਆਉਂਦਾ। I have just joined my look into ਦੇਖ ਕੇ, ਜਿਹੜਾ ਵੀ ਕੋਈ ਜੋ ਵੀ ਕੋਈ ਗੈਰ ਕਾਨੂੰਨੀ ਕੰਮ ਹੋਵੇਗਾ ਉਹ ਬਾਉਂਸ ਪੇ ਰਹਿਣੇ ਬਣ। ਰਾਤ ਵਾਲੇ ਕੇਸ ਦੇ ਵਿੱਚ ਕੀ अमृतसर के नए पुलिस कमिश्नर रंजीत सिंह ढिल्लू ने अपना पदभार ग्रहण किया है, जिसके बाद रंजीत सिंह ढिल्लू अपनी धर्मपत्नी के साथ सचखंड श्री हरिमंदिर साहिब में नतमस्तक होने के लिए पहुंचे, जहां उन्होंने गुरु घर में माथा टेक सरबत के भले की अरदास की और वाहेगुरु जी का शुक्राना अदा किया। इस मौके पर शिरोमणि कमेटी के अधिकारियों की ओर से उन्हें सम्मानित भी किया गया। इस दौरान मीडिया से बातचीत करते हुए पुलिस कमिश्नर रंजीत सिंह ढिल्लों ने कहा कि जो उन्हें गुरु नगरी की सेवा मिली है उसी को लेकर वे रूहानियत के केंद्र गुरु घर में नतमस्तक होने के लिए पहुंचे हैं। वाहेगुरु जी उनके सिर पर मेहर भरा हाथ रखें और गुरु नगरी की सेवा करने का बल बख्शें। उन्होंने कहा कि उनकी पूरी टीम ने गुरु घर में नतमस्तक होकर आशीर्वाद प्राप्त किया है, ताकि जो गुरु नगरी में गैंगस्टर हैं, नशे का चैलेंज है और अन्य जो भी मुद्दे हैं उनसे निपटने के लिए उन्हें बल मिले। इस दौरान उन्होंने श्री अकाल तख्त साहिब के जत्थेदार सिंह साहिब ज्ञानी रघुवीर सिंह के साथ मुलाकात की और विचार विमर्श भी किया। अमृतसर से हलचल के लिए सुनील खोसला की रिपोर्ट। सेवा गुरु की नगरी, गुरु रामदास नगरी की सेवा करने लई
ਇੱਥੋਂ ਆਸ਼ੀਰਵਾਦ ਰੂਹਾਨੀ ਦੇ ਕੇਂਦਰ ਤੋਂ ਪ੍ਰਾਪਤ ਕਰਨ ਆਏ ਹਾਂ। ਗੁਰੂ ਸਾਹਿਬ ਸਾਡੇ 'ਤੇ ਮਿਹਰ ਭਰਿਆ ਹੱਥ ਰੱਖਣ ਅਤੇ ਅਸੀਂ ਮਨੁੱਖਤਾ ਦੀ ਸੇਵਾ ਸਹੀ ਸੱਜੇ ਢੰਗ ਨਾਲ ਜੋ ਸਾਡੀ ਡਿਊਟੀ ਬਣਦੀ ਆ ਉਹਨੂੰ ਵਧੀਆ ਅਸੀਂ ਪੂਰੀ ਤਨਦੇਹੀ ਨਾਲ ਅਤੇ ਲਗਨ ਨਾਲ ਅਤੇ ਵਧੀਆ ਤਰੀਕੇ ਨਾਲ ਕਰਦੇ। ਸਰ, ਕਾਫੀ ਚੈਲੰਜਸ ਨੇ ਗੁਰੂ ਨਗਰੀ ਆ, ਉਸ ਤੋਂ ਕਿਤੇ ਨਾ ਕਿਤੇ ਕ੍ਰਾਈਮ ਰੇਟ ਤੋਂ ਵੀ ਲੈ ਕੇ, ਤਾਂ ਤੁਹਾਡਾ ਸਭ ਤੋਂ ਪਹਿਲਾਂ ਕੀ ਲੱਗਦਾ ਕਿ ਕਿੱਦਾਂ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ? ਅਸੀਂ ਸਾਰੇ ਹੀ ਓਵਰਆਲ ਹਰ ਤਰੀਕੇ ਨਾਲ, ਭਾਵੇਂ ਕੋਈ ਨਸ਼ਿਆਂ ਦਾ ਚੈਲੰਜ ਆ, ਭਾਵੇਂ ਕੋਈ ਹੋਰ ਰੈਂਸਮ ਦਾ ਚੈਲੰਜ ਆ, ਗੈਂਗਸਟਰ ਦਾ ਚੈਲੰਜ ਆ, ਅਸੀਂ ਸਾਰੀ ਸਾਡੀ ਟੀਮ ਆ ਜਿਹੜੀ ਉਹ ਇੱਥੋਂ ਰੂਹਾਨੀਅਤ ਦੇ ਕੇਂਦਰ ਤੋਂ ਆਸ਼ੀਰਵਾਦ ਪ੍ਰਾਪਤ ਹੋ ਕੇ ਅਤੇ ਅਸੀਂ ਉਮੀਦ ਆ ਵਧੀਆ ਤਰੀਕੇ ਨਾਲ ਹਰ ਫਰੰਟ 'ਤੇ ਜਿਹੜਾ ਅਸੀਂ ਵਧੀਆ ਰਿਜ਼ਲਟ ਸੀ। ਸਰ, ਟੂਰਿਜ਼ਮ ਨੂੰ ਲੈ ਕੇ ਕੀ ਕੁਛ ਖਾਸ, ਕਿਉਂਕਿ ਕਿਤੇ ਨਾ ਕਿਤੇ ਟੂਰਿਜ਼ਮ ਦੀ ਵੀ ਕਿਤੇ ਘਾਟ ਹੈਗੀ ਉੱਥੇ, ਉੱਥੇ ਵੀ ਧਿਆਨ ਦਿੱਤਾ ਜੀ? ਹਾਂਜੀ, ਜਿਸ ਤਰ੍ਹਾਂ ਦੀ ਜੋ ਵੀ ਜ਼ਰੂਰਤ ਹੋਵੇ ਕਿ ਸਮੇਂ ਮੁਤਾਬਕ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਉਹ ਕਮੀ ਪੂਰੀ। ਆਰਾ ਪੰਤ ਮੇਂ ਹਲਚਲ ਕੀ ਗਤੀਵਿਧੀਆਂ ਪਰ ਇੱਕ ਨਜ਼ਰ ਫਿਰ ਸੇ। ਗੜਸ਼ੰਕਰ ਕੇ ਨਜ਼ਦੀਕ ਪੜਤੇ ਗਾਂਵ ਟੋਰੋਵਾਲ ਮੇਂ ਗਤ ਰਾਤਰੀ ਬ੍ਰੇਕ ਫੇਲ ਹੋਣੇ ਕੇ ਕਾਰਨ ਕੈਂਟਰ ਪਲਟਾ, 3 ਲੋਗੋ ਕੀ ਮੌਤ, ਕਈ ਘਾਇਲ। ਬਠਿੰਡਾ ਕੇ ਪਰਸ ਰਾਮ ਨਗਰ ਮੇਂ ਚੋਰੋ ਨੇ ਇੱਕ ਦੁਕਾਨ ਕੋ ਬਨਾਇਆ ਨਿਸ਼ਾਨਾ, 1.25 ਲੱਖ ਕੀ ਨਕਦੀ, 54 ਮੋਬਾਈਲ ਸਹਿਤ ਅਨਯ ਕੀਮਤੀ ਸਾਮਾਨ ਚੋਰੀ ਕਰ ਹੋਏ ਫਰਾਰ। ਅੰਮ੍ਰਿਤਸਰ ਕੇ ਹਰਦਾਸ ਹਸਪਤਾਲ ਮੇਂ ਸ਼ਾਰਟ ਸਰਕਿਟ ਕੇ ਕਾਰਨ ਲੱਗੀ ਆਗ, ਦਮਕਲ ਵਿਭਾਗ ਕੀ ਗਾੜੀਓ ਨੇ ਮੌਕੇ ਪਰ ਪਹੁੰਚ ਕਰ ਪਾਇਆ ਕਾਬੂ। इसके साथ ही अब तक की गतिविधियां समाप्त होती हैं और ताज़ा जानकारी के लिए देखते रहिए हलचल।